ओके जी, सारे नूं जी आया जी, गुड आफ्टरनून। मैं गुरपिंदर सिंह आरएसी इंस्ट्रक्टर आईटीआई लुधियाना तो अज मैं आप क्लास लवेंगे जी। तो आईटीआई लुधियाना जो आप जी पता ही है कि सारे नूं लुधियाना बहुत इंडस्ट्रियल हब है पंजाब की, जिथे बहुत ज़्यादा इंडस्ट्री है। साड़ी आईटीआई उत्थे स्थित है, तो बहुत वधिया साडे कोल कैंपस ते साडे कोल वर्कशॉप वगैरह हैगियां ने। जिस तरह उस तो अलावा जी है हम अपनी चल रही हैगी जिम्मे पंजाब सरकार दी हदायतों के मुताबिक वर्चुअल जॉब फिर चल रहा है, घर घर रोजगार मुहिम के तहत। ये अपने जे है सारे बच्चे थोड़े तो सारे सहयोग न अपना बहुत वधिया जॉब फिर चल रहा है। तो मेरी रिक्वेस्ट है जो बच्चे अज नवे एड हुए ने, जो पहली बारी आए हैं, जो टीचर साहबान ने अपने बच्चों को गाइड कर, वध तो वध जिहड़े हैगे ने इस वर्चुअल जॉब फेयर दे विच बच्चों नूं आपां जिहड़ा हैगा ज्वाइन करवाउणा है, तो उन्हां दी इंटरव्यूज करवाउणियां हैगियां ने, तां कि उन्हां नूं इस संकट की घड़ी विच उन्हां नूं जॉब मिल सके। उस तो दूसरी जिहड़ी बेनती आप जी नूं है, सारे जो अपना मिशन फतेह चल रहा हैगा भी कोविड दे 90 दे अंगेज जिहड़ी अपनी लड़ाई चल रही हैगी, उह तों भी बचना हैगा, काम भी कर रहे हैं सारे, ते उह तों भी बचना हैगा। सावधानियां जिन्नियां भी गवर्नमेंट आपां नूं दस रही है अपलाई करनिया है, उस तो कुछ लक्षण है जो लक्षण स्लाइड विच देख रहे हो, तो वो उन्होंने जो कुछ लक्षण ने उन्होंने लक्षण वाला तो बंदा मिलता वो बारे गवर्नमेंट को इनफॉर्म करो, तो विचार रखो फैलन तो रोकने के लिए। बहुत ज्यादा इकट्ठ विच ना जाओ, अगर जाने हो तो मास्क वगैरह जा लगा के सैनीटाइजर प्रॉपर यूज करो। अगर मतलब बहुत ज्यादा तुम लगता बाहरों आने हो तो अपना कपड़े वगैरह उतार दो, तो नहा धो के जो चंगी तरह कपड़े जो है साफ सुथरे करके पहन के फिर ही घर के अंदर जाओ, तो बार बार अपने जो हाथ है साबन धो, मास्क जरूर पहनो, तो जो अपना है कट विच जाने तो गुरेज करो, ता कि आप जी इस भयानक बीमारी जी है आप आई हुई है, तो इस तो आप जो है बचाव हो सके। तो अज आप जी गल करा ऑटोमोबाइल एयर कंडीशन के तहत, जी आप पिछले लैक्चर दिता से मेरा वो आप ऑटोमोबाइल एयर कंडीशन कंप्लीट कर लिया है, तो हूँ आप उस तो अगे जे है कार एसी की नुक्स पेंदे ने ओनली कार एसी, तो उन्होंने की हल है वो बारे आप अज डिस्कस करा जी। जिवें तुसीं जानते हो कि एक कार जो आप देखिए कि अपने आम तौर पर खड़ी हैगी आ एक टैंपरेचर, जो मान लो 37 डिग्री टैंपरेचर धुप में खड़ी हैगी रोड से चल रही हैगी, तो वो उत्ते इन्नी कु हीट पैंदी है, कुछ इंजन की हीट, कुछ सूरज की हीट, कुछ स्क्रीन विंड स्क्रीन राही या जिहड़ियां भी साइड वाली खिड़की है उन्होंने जी हीट वो जाती है। तो जो आप टैंपरेचर मेजर करिए, जो बाहरला टैंपरेचर 37 डिग्री सेंटीग्रेड है, तो कार के अंदर जो टैंपरेचर है 65 तो 70 डिग्री बढ़ जाता है। जिवें आप पिछली बार डिस्कस किया जो है कि जो टैंपरेचर बढ़ जाता तो जिहड़ियां अंदर सवारियां बैठिया ने जां ड्राइवर बैठा है या कोई भी जरा है सफर कर रहा है, वह अनकंफर्टेबल फील कर रहा है। कंफर्टेबल फील करने के लिए जो गाड़ी का इंटरनल जो है आपने जी है हीट न कर देना, जिम्मे कि एयर कंडीशनिंग अपनी कर दी है, तो वो जी कार की जी इनडोर जो है हीट न रिमूव करके, तो वो जी थर्मल कंफर्ट कंडीशन पैदा करनी हैगी, कूलिंग भी करनी है, हीटिंग भी करनी है, वेंटीलेशन भी करनी हैगी, साफ सुथरी हवा भी देनी है, ताकि कोई बीमारी भी ना फैले आप। तो जी आप गल कर रहे थे कंफर्ट कंडीशन की एक डेफिनेशन की, वो जी है टैंपरेचर जो है 25 डिग्री सेंटीग्रेड प्लस माइनस 2% जो है होना चाहिए है, जो एयर का फ्लो है जो बहुत ज्यादा होगा तो भी आपको अनकंफर्टेबल महसूस होगा, चाहे हवा ठंडी हो, पर भी एक डेफिनेशन है वह वाला जो है आप जी है फ्लो एयर का जो है वो 18 क्यूबिक फीट पर सैकड होना चाहिए, ह्यूमिडिटी जी है 60% होनी चाहिए, डस्ट जो है बिल्कुल डस्ट फ्री होना चाहिए है। जो कार एसी का फंक्शन है जिवें तुसीं स्लाइड दे विच देख रहे हो कि आपां नूं गर्मी नहीं आनी चाहिए, थोड़ा हॉट एयर नहीं लगनी चाहिए हैगी, उहनूं बाहर कढ़ना चाहिए हैगा एयर कंडीशन, तो हवा आपां नूं प्रोपर लगनी चाहिए है, जी साफ सुथरी हवा आनी चाहिए है, तो उहदे विच ह्यूमिडिटी भी ज़्यादा नहीं होनी चाहिए, ना हो कि आपां उहदे विच जी है कार एसी विच जो ह्यूमिडिटी भी ज़्यादा हैगी तां भी आपां अनईजी फील कर दिया। जस्ट आप रिमाइंड कर लिए प्रिंसीपल ऑफ एयर कंडीशनिंग, जिम्मे आप गल करते हैं कंप्रैसर ने जी है गैस कंप्रैस की जो रेफ्रीजेंट को हाई प्रैसर हाई टैंपरेचर से वो जरा रेफ्रीजेंट मूव हो गया कंडेंसर से, कंडेंसर के जाके जी जो
ਉਹਦੀ ਐਨਰਜੀ ਹੀਟ ਸੀਗੀ, ਹੀਟ ਉਹਨੇ ਕੰਡੈਂਸਰ ਦੇ ਵਿੱਚ ਜਾ ਕੇ ਬਾਹਰ ਛੱਡਤੀ ਐਟਮੋਸਫੇਅਰ ਦੇ ਵਿੱਚ। ਉਸ ਤੋਂ ਅੱਗੇ ਰੈਫਰੀਜਰੈਂਟ ਜਿਹੜਾ ਆਪਣਾ ਹੈਗਾ ਗਾ ਹਾਈ ਪ੍ਰੈਸ਼ਰ ਤੇ ਹਾਈ ਟੈਂਪਰੇਚਰ ਤੇ ਹਾਈ ਪ੍ਰੈਸ਼ਰ ਦਾ ਜਿਹੜਾ ਨਿਊਕਲ ਹੈਗਾ ਉਹ ਚਲਾ ਗਿਆ ਐਕਸਪੈਂਸ਼ਨ ਵਾਲਵ। ਐਕਸਪੈਂਸ਼ਨ ਵਾਲਵ ਵਿੱਚ ਜਾ ਕੇ ਐਕਸਪੈਂਸ਼ਨ ਹੋਈ। ਇਹ ਵਾਲੀ ਜਿਹੜੀ ਚੀਜ਼ ਹੈ ਕੰਪਰੈਸਰ ਦੇ ਆਊਟਲੈਟ ਤੋਂ ਲੈ ਕੇ ਐਕਸਪੈਂਸ਼ਨ ਵਾਲਵ ਦੇ ਇਨਲੈਟ ਦੇ ਤੱਕ ਜਿਹੜੀ ਆਪਣੀ ਹੋ ਗਈ ਹਾਈ ਸਾਈਡ। ਐਕਸਪੈਂਸ਼ਨ ਵਾਲਵ ਤੋਂ ਜਿਹੜਾ ਹੈਗਾ ਗਾ ਆਪਣਾ ਜਿਹੜਾ ਲੋ ਪ੍ਰੈਸ਼ਰ ਦਾ ਲਿਕਵਿਡ ਜਿਹੜਾ ਹੈਗਾ ਗਾ ਉਹ ਵੈਪੋਰੇਟਰ 'ਚ ਜਾਏਗਾ। ਵੈਪੋਰੇਟਰ ਵਿੱਚ ਉਹ ਜਿਹੜੀ ਕਾਰ ਦੀ ਇੰਟਰਨਲ ਜਿਹੜੀ ਹੈਗਾ ਕੰਪਾਰਟਮੈਂਟ ਉਹਦੀ ਉਹ ਗਰਮੀ ਨੂੰ ਅਬਜ਼ੋਰਬ ਕਰੇਗਾ ਤੇ ਉੱਥੇ ਠੰਡ ਪੈਦਾ ਕਰੇਗਾ ਤੇ ਉਸ ਤੋਂ ਬਾਅਦ ਜਿਹੜਾ ਰੈਫਰੀਜਰੈਂਟ ਜਿਹੜਾ ਹੈਗਾ ਲੋ ਪ੍ਰੈਸ਼ਰ ਤੇ ਲੋ ਟੈਂਪਰੇਚਰ ਦੇ ਵੇਪਰ ਜਿਹੜੇ ਹੈਗੇ ਨੇ ਵਾਪਸ ਸਕਸ਼ਨ ਲਾਈਨ ਦੇ ਥਰੂ ਕੰਪਰੈਸਰ ਦੇ ਵਿੱਚ ਉਹ ਵਾਪਸ ਆ ਜਾਣਗੇ। ਇਸੇ ਤਰ੍ਹਾਂ ਜੋ ਤੁਸੀਂ ਦੇਖ ਰਹੇ ਹੋ ਜਿਹੜੇ ਆਪਣੇ ਕਾਰ ਏਸੀ ਕਾਰ ਏਅਰ ਕੰਡੀਸ਼ਨਿੰਗ ਹੈਗੀ ਆ ਉਹਦੇ ਵਿੱਚ ਆਪਾਂ ਨੂੰ ਦੋ ਪਾਰਟ ਕਹਿੰਦੇ ਹਾਈ ਸਾਈਡ ਤੇ ਲੋ ਸਾਈਡ। ਜੋ ਆਪਾਂ ਰੈਡ ਕਲਰ ਦਾ ਦੇਖ ਰਹੇ ਹਾਂ ਉਹ ਹਾਈ ਸਾਈਡ ਤੇ ਜੋ ਆਪਾਂ ਬਲੂ ਕਲਰ ਦਾ ਦੇਖ ਰਹੇ ਹੈਗੇ ਆ ਉਹਦੇ ਵਿੱਚ ਉਹ ਕਾਰ ਜਿਹੜੀ ਕਾਰ ਏਅਰ ਕੰਡੀਸ਼ਨ ਦੇ ਕੰਪੋਨੈਂਟ ਹੈਗੇ ਨੇ ਉਹ ਆਪਾਂ ਨੂੰ ਸ਼ੋ ਕਰ ਰਹੇ ਨੇ ਲੋ ਸਾਈਡ। ਇਹ ਚਿੱਤਰ ਇਸ ਲਈ ਦਿਖਾਇਆ ਗਿਆ ਕਿਉਂਕਿ ਅੱਗੇ ਜਾ ਕੇ ਆਪਾਂ ਨੂੰ ਇਹ ਸਮਝਣ ਵਿੱਚ ਆਸਾਨੀ ਹੋ ਜਾਏਗੀ। ਕਾਰ ਏਸੀ ਦਾ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਨੂੰ ਕੁਝ ਸੇਫਟੀ ਅਪਣਾਉਣੀਆਂ ਚਾਹੀਦੀਆਂ ਹੈਗੀਆਂ ਨੇ ਜਿਵੇਂ ਕਿ ਅਬ ਤੁਹਾਨੂੰ ਪਤਾ ਹੈਗਾ ਕਿ ਜਿਹੜੀ R134 ਹੈ ਗੈਸ ਜਿਹੜੀ ਚੱਲੇ ਹੈਗੀ ਉਹਦਾ ਬੋਇਲਿੰਗ ਪੁਆਇੰਟ ਵੀ ਘੱਟ ਹੈਗਾ ਤੇ ਉਹ ਉਦਾਂ ਵੀ ਆਪਾਂ ਨੂੰ ਥੋੜ੍ਹੀ ਜਿਹੀ ਅੱਖਾਂ ਨੂੰ ਨੁਕਸਾਨ ਪਹੁੰਚਾਉਂਦੀ ਹੈ। ਇਸ ਲਈ ਜਿਹੜੀਆਂ ਅੱਖਾਂ ਨੂੰ ਨੁਕਸਾਨ ਪਹੁੰਚਾਉਣ ਨਾ ਪਹੁੰਚਾਵੇ ਤਾਂ ਉਹਦਾ ਕੰਮ ਕਰਨ ਦੇ ਲਈ ਕਾਰ ਏਅਰ ਕੰਡੀਸ਼ਨ ਦਾ ਕੰਮ ਕਰਨ ਲਈ ਪਹਿਲਾਂ ਆਪਾਂ ਨੂੰ ਸਭ ਤੋਂ ਪਹਿਲਾਂ ਆਪਣੀਆਂ ਐਨਕਾਂ ਜਿਹੜੀਆਂ ਗੋਗਲਸ ਹੈਗੇ ਨੇ ਉਹ ਪਹਿਨਣੇ ਚਾਹੀਦੇ ਹੈਗੇ ਨੇ ਕਿ ਗੈਸ ਹੱਥਾਂ ਨੂੰ ਨਾ ਲੱਗੇ, ਸਕੈਨ ਨਾ ਲੱਗੇ, ਗਲਵਜ਼ ਜ਼ਰੂਰ ਪਹਿਣੇ ਚਾਹੀਦੇ ਹੈਗੇ ਨੇ ਆਪਾਂ ਨੂੰ, ਠੀਕ ਹੈ। ਸਕੈਨ ਨਾਲ ਬਿਲਕੁਲ ਟੱਚ ਨਹੀਂ ਕਰਨੀ ਚਾਹੀਦੀ ਹੈਗੀ ਹੈ ਤੇ ਜਿਹੜਾ ਇਹਦਾ ਕੰਟੇਨਰ ਹੈਗਾ 134A ਗੈਸ ਦਾ ਜਿਹੜਾ ਹੈਗਾ ਉਹਨੂੰ ਹੀਟ ਅਪ ਕਦੇ ਵੀ ਨਹੀਂ ਕਰਨਾ ਚਾਹੀਦਾ ਭੁੱਲ ਕੇ, ਠੀਕ ਹੈ। ਔਰ ਜਿਹੜੀ ਵੀ ਗੈਸ ਜੋ ਆਪਾਂ ਵਰਤਣੀ ਆ ਪ੍ਰੋਪਰ ਜਿਹੜੀ ਵੈਂਟੀਲੇਸ਼ਨ ਜਿਹੜਾ ਰੂਮ ਹੋਣਾ ਚਾਹੀਦਾ ਹੈਗਾ ਗਾ। ਅਗਰ ਉਹ ਥੋੜ੍ਹਾ ਬੰਦ ਕਮਰਾ ਹੋਏਗਾ ਜਿੱਥੇ ਵਿੱਚ ਆਪਾਂ ਕਾਰ ਇਸ ਵਿੱਚ ਗੈਸ ਕਰਾਂ ਜਾਂ 134A ਗੈਸ ਤੇ ਕੰਮ ਕਰਾਂਗੇ ਤਾਂ ਆਪਾਂ ਨੂੰ ਸਾਹ ਲੈਣ ਵਿੱਚ ਦਿੱਕਤ ਆ ਸਕਦੀ ਹੈਗੀ। ਤੋ ਇਸ ਕਰਕੇ ਉਹ ਇੰਸੀਡੈਂਟ ਤੋਂ ਬਚਣ ਦੇ ਲਈ ਜਿਹੜੇ ਹੈਗੇ ਆਪਾਂ ਨੂੰ ਮਾਸਕ ਵੀ ਪਹਿਨਣਾ ਚਾਹੀਦਾ ਹੈ। ਜਦੋਂ ਵੀ ਆਪਾਂ ਕੰਮ ਸਟਾਰਟ ਕਰਨਾ ਸਭ ਤੋਂ ਪਹਿਲਾਂ ਤਾਂ ਆਪਾਂ ਆਮ ਨਿਰੀਖਣ ਕਰਨਾ ਹੈਗਾ ਜੇ ਕਿੱਥੋਂ ਲੀਕ ਜਿਹੜੀ ਹੋਈ ਆ, ਜਿੰਨੇ ਵੀ ਪਾਰਟਸ ਤੁਹਾਨੂੰ ਦਿਖਦੇ ਹੈਗੇ ਜਿੱਥੇ ਜਿੰਨੇ ਵੀ ਜੁਆਇੰਟ ਹੈਗੇ ਨੇ ਜਿੱਥੋਂ ਵੀ ਜਦੋਂ ਆਪਾਂ ਨੂੰ ਲੱਗਦਾ ਕੋਈ ਕਪਲਿੰਗ ਵਗੈਰਾ ਜਾਂ ਦੋਨਾਂ ਜੋ ਪਾਈਪਸ ਵਗੈਰਾ ਆਪਸ ਵਿੱਚ ਜੁੜੀਆਂ ਹੋਈਆਂ ਨੇ ਸਾਰੇ ਕੰਪੋਨੈਂਟ ਨੂੰ ਇੱਕ ਵਾਰੀ ਆਪਾਂ ਜਿਹੜਾ ਹੈਗਾ ਨਾ ਉਹ ਚੈੱਕ ਕਰ ਲੈਣਾ ਹੈਗਾ। ਚੈੱਕ ਕਰਕੇ ਆਪਾਂ ਨੂੰ ਜੇ ਉੱਥੇ ਓਇਲ ਵਗੈਰਾ ਲੱਗਿਆ ਹੋਇਆ ਨਿਕਲ ਲੱਗਦਾ ਤੇ ਉਹਦੇ ਉੱਤੇ ਡਸਟ ਜੰਮੀ ਹੋਏਗੀ ਤਾਂ ਆਪਾਂ ਨੂੰ ਉਹ ਜਿਹੜੇ ਪੁਆਇੰਟ ਹੈਗੇ ਨੇ ਉਹ ਆਪਾਂ ਨੂੰ ਈਜ਼ੀਲੀ ਦਿਖਾਈ ਦੇ ਜਾਂਦੇ ਨੇ। ਇਸ ਲਈ ਵਿਜੂਅਲ ਜਿਹੜੀ ਹੈਗੀ ਸਭ ਤੋਂ ਪਹਿਲਾਂ ਲੀਕ ਡਿਟੈਕਸ਼ਨ ਦੇ ਅੱਖੀਂ ਦੇਖ ਕੇ ਕਰਨੀ ਹੈਗੀ ਆ, ਇੰਸਪੈਕਸ਼ਨ ਕਰਕੇ ਕਰਨੀ ਹੈਗੀ ਆ, ਉਹ ਜ਼ਰੂਰ ਕਰ ਲੈਣੀ ਚਾਹੀਦੀ ਆ ਤਾਂ ਹੀ ਅੱਗੇ ਜਿਹੜਾ ਹੈਗਾ ਉਹ ਵਧਣਾ ਚਾਹੀਦਾ ਹੈਗਾ। ਦੂਜਾ ਜਿਹੜਾ ਹੈਗਾ ਗਾ ਲੀਕ ਨੂੰ ਲੱਭਣ ਦਾ ਜਿਹੜਾ ਹੈਗਾ ਆਪਾਂ ਆਮ ਤੌਰ ਤੇ ਵਰਤਦੇ ਹਾਂ ਸੋਪ ਸਲੂਸ਼ਨ, ਜਿਹੜਾ ਆਪਾਂ ਸਾਬਣ ਦੇ ਪਾਣੀ ਦੀ ਝੱਕ ਕਰਦੇ ਹਾਂ ਆਪਾਂ ਜੁਆਇੰਟਸ ਦੇ ਉੱਤੇ ਲਗਾਉਂਦੇ ਹਾਂ ਤੇ ਬਬਲਸ ਨਿਕਲਦੇ ਦਿਖਾਈ ਦਿੰਦੇ ਨੇ ਤੇ ਆਪਾਂ ਨੂੰ ਉੱਥੇ ਆਰਾਮ ਨਾਲ ਲੀਕੇਜ ਪਤਾ ਲੱਗ ਜਾਂਦੀ ਹੈ। ਪਰ ਕਾਰ ਏਸੀ ਵਿੱਚ ਕੀ ਹੁੰਦਾ ਕਿ ਕਈ ਜਗ੍ਹਾ ਗਾ ਆਪਾਂ ਨੂੰ ਬਬਲਸ ਵਗੈਰਾ ਨਾਲ ਵੀ ਨਹੀਂ ਲੀਕ ਹੁੰਦੀ। ਤੀਸਰਾ ਆਪਾਂ ਜਿਹੜਾ ਹੈਗਾ ਗਾ ਯੂਜ ਕਰ ਸਕਦੇ ਹੈਗੇ ਆ ਇਲੈਕਟ੍ਰੋਨਿਕ ਲੀਕ ਡਿਟੈਕਟਰ। ਇਹ ਇੱਕ ਡਿਵਾਈਸ ਹੈਗੀ ਆ ਜਿਹਦੇ ਨਾਲ ਆਪਾਂ ਜਿਹੜੀ ਲੀਕ ਹੈਗੀ ਆ ਉਹ ਡਿਟੈਕਟ ਕਰ ਸਕਦੇ ਹੈਗੇ ਵੀ ਕਾਰ ਦੇ ਕਿਹੜੇ ਕਿਹੜੇ ਕੰਪੋਨੈਂਟ ਹੈ, ਕਿਉਂਕਿ ਬਹੁਤ ਕੰਜਸਟਡ ਜਗ੍ਹਾ ਹੁੰਦੀ ਹੈ ਅਗਰ ਤੁਸੀਂ ਹੁੱਡ ਦੇ ਨੀਚੇ ਦੇਖੋ ਤਾਂ ਉਹਦੇ ਲਈ ਜਿਹੜਾ ਆਪਾਂ ਹੈਗਾ ਇਲੈਕਟ੍ਰੋਨਿਕ ਲੀਕ ਡਿਟੈਕਟਰ ਦੀ ਜਿਹੜੀ ਨੋਜ਼ਲ ਹੈਗੀ ਆ ਨੋਬ ਨੋਜ ਹੈਗੀ ਆ ਉਹਨੂੰ ਆਪਾਂ ਜਿੱਥੇ ਜਿੱਥੇ ਕੰਪੋਨੈਂਟ ਦੇ ਨਾਲ ਆਪਾਂ ਲੈ ਕੇ ਜਾਵਾਂਗੇ ਨੇੜੇ ਤਾਂ ਉੱਥੇ ਆਪਾਂ ਨੂੰ ਜਿਹੜੀ ਹੈਗੀ ਆ ਲੀਕ ਕਰਕੇ ਉਹ ਅਲਾਰਮਿੰਗ ਆਪਾਂ ਨੂੰ ਦੇਗਾ। ਪਰ ਇਹਦੇ ਵਿੱਚ ਇੱਕ ਧਿਆਨ ਰੱਖਣ ਵਾਲੀ ਗੱਲ ਇਹ ਹੈਗੀ ਆ ਕਿ ਜਿਹੜੇ ਇਹਦੀਆਂ ਇਲੈਕਟ੍ਰੋਨਿਕ ਲੀਕ ਡਿਟੈਕਟਰ ਜਿਹੜਾ ਹੈਗਾ ਗਾ ਉਹਦੀਆਂ ਨੋਬਸ ਵਗੈਰਾ ਸਾਫ਼ ਹੋਣੀਆਂ ਚਾਹੀਦੀਆਂ, ਉਹਨਾਂ 'ਤੇ ਡਸਟ ਵਗੈਰਾ ਜਾਂ ਕੁਛ ਚੀਜ਼ ਲੱਗੀ ਨਹੀਂ ਹੋਣੀ ਚਾਹੀਦੀ ਜੀ। ਇਹਨਾਂ ਚੀਜ਼ਾਂ ਦਾ ਧਿਆਨ ਰੱਖਦੇ ਹੋਏ ਤੇ ਆਪਾਂ ਜਿਹੜੇ ਇਲੈਕਟ੍ਰੋਨਿਕ ਲੀਕ ਡਿਟੈਕਟਰ ਜਿਹੜਾ ਹੈਗਾ ਉਹ ਵਰਤੋਂ ਕਰ ਸਕਦੇ ਹੈਗੇ ਆ। ਜੇ ਉਹਦੀ ਟਿਪ ਵਗੈਰਾ ਜਿਹੜੀ ਹੈਗੀ ਉਹਦੇ ਮੂਹਰੇ ਕੁਛ ਲੱਗਿਆ ਹੋਇਆ, ਕੋਈ ਡਸਟ ਵਗੈਰਾ ਲੱਗੀ ਹੋਈ ਆ ਤਾਂ ਉਹ ਜਿਹੜੀ ਲੀਕੇਜ ਹੈਗੀ ਆ ਉਹਨੂੰ ਡਿਟੈਕਟ ਨਹੀਂ ਕਰੇਗੀ। ਤੋ ਇਸ ਲਈ ਜਿਹੜਾ ਹੈਗਾ ਉਹਦੇ ਜਿਹੜੀਆਂ ਸਭ ਨੋਜ਼ਲ ਜਿਹੜੀਆਂ ਹੈਗੀਆਂ ਨੋਬਸ ਵਗੈਰਾ ਹੈਗੇ ਨੇ ਉਹ ਸਾਫ਼ ਹੋਣੀਆਂ ਚਾਹੀਦੀਆਂ। ਇਸ ਤੋਂ ਅਗਲਾ ਜਿਹੜਾ ਲੀਕ ਡਿਟੈਕਸ਼ਨ ਕਰਨ ਦਾ ਜਿਹੜਾ ਹੈਗਾ ਗਾ ਸਿਸਟਮ ਹੈਗਾ ਅਲਟਰਾਵਾਇਲਟ ਫਲੋਰੋਸੈਂਟ ਸਿਸਟਮ ਹੈਗਾ ਗਾ। ਇਹਦੇ ਵਿੱਚ ਕੀ ਹੁੰਦਾ ਕਿ ਇੱਕ ਡਾਈ ਹੁੰਦੀ ਹੈਗੀ ਆ ਜਿਹੜੀ ਹੈਗੀ ਆ ਉਹ ਮਤਲਬ ਰੈਫਰੀਜਰੈਂਟ ਦੀ ਤਰ੍ਹਾਂ ਉਹ ਯੂਨਿਟ ਦੇ ਵਿੱਚ ਜਿਹੜਾ ਹੈਗਾ ਕਾਰ ਏਸੀ ਉਹਦੇ ਵਿੱਚ ਪਾ ਦਿੱਤੀ ਜਾਂਦੀ ਹੈਗੀ ਆ ਤੇ ਫਿਰ ਜਿਹੜੀ ਹੈਗੀ ਆ ਫਲੋਰੋਸੈਂਟ ਸਿਸਟਮ ਦੇ ਨਾਲ ਜਿਹੜੀ ਅਲਟਰਾਵਾਇਲਟ ਜਿਹੜੀਆਂ ਹੈਗੀਆਂ ਉਹ ਟੋਰਚ ਦੇ ਨਾਲ ਆਪਾਂ ਲਾਈਟ ਮਾਰ ਕੇ ਦੇਖਦੇ ਹਾਂ। ਜਿਵੇਂ ਜਿਵੇਂ ਵੀ ਉਹ ਜੋ ਸਿਸਟਮ ਚੱਲਦਾ ਹੈਗਾ ਤਾਂ ਉਹ ਉੱਥੋਂ ਨਿਕਲ ਕੇ ਬਾਹਰ ਆ ਜਾਂਦੀ ਹੈ। ਜਦੋਂ ਉਹ ਜਿਹੜੀ ਆਪਾਂ ਟੋਰਚ ਮਾਰਦੇ ਹੈਗੇ ਜਿਹੜੀਆਂ ਫਲੋਰੋਸੈਂਟ ਜਿਹੜੀ ਅਲਟਰਾਵਾਇਲਟ ਜਿਹੜੀਆਂ ਹੈਗੀਆਂ ਕਿਰਨਾਂ ਉਹਦੀ
टच विच आंदी है ता वो कलर आपां नूं ईजीली देख सकदा। इहदे नाल आपां बरीक तों बरीक जिहड़ी हैगी आ लीकेज वह भी लभ सकते हैं। ये बहुत ही सक्सैसफुल मैथड रहिंदा हैगा कार एयर कंडीशन दे विच। हुण लीक डिटेक्शन दे मैथड हो गए, उस तों बाद आपां जिहड़ी हैगी आ सर्विसिंग जिहड़ी स्टार्ट करनी हैगी आ। वह पर सर्विसिंग स्टार्ट करन तों पहलां जिहड़ा हैगा कुछ आपां नूं जिहड़ी सावधानियां वरतनी, जिवें मैं पहलां भी दस्सिया कि जिहड़ी विजुअल जिहड़ी हैगी आ चैकिंग जिहड़ी हैगी आ वह देख लैनी चाहीदी आ पहलां, अखां नाल देख के भी कोई चीज़ उहदी डिफेक्टड तां नहीं हैगी तां आपां उहनूं कर देना चेंज कर देना चाहिए हैगा गा। उस तो अलावा जिहड़ा इंश्योर करो कि जिहड़ी अपना कंडेंसर हैगा, कंडेंसर दी जिहड़ियां फिंज हैगियां ने वह ब्लॉक तां नहीं हैगियां, उहनां नूं भी तुसीं जिहड़ा हैगा वह सर्विस तों पहलां साफ कर लेना हैगा। तो उस तो अलावा जिहड़ा है हीटर हैगा वह भी ऑफ होना चाहिए हैगा तुहाडा, यह ना हो हीटर चलता हो गया आपां कूलिंग चेक करनी हैगी आ। जिहड़ियां बैल्ट वगैरह हैगियां जिहड़ियां मतलब ड्राइव बैल्ट जिहड़ियां हैगियां जिहदे नाल कंप्रैसर अपना चलता हैगा उहदी भी टेंशन वगैरह आपां चेक कर लैणी आ, आपां अगे भी डिस्कस करांगे। तो जिहड़े डैशबोर्ड के जिहड़े लूवरस ने जिहड़े वेंटीलेटर ने जिहदे विच आपां नूं हवा ठंडी बाहर मिलती हैगी आ वह भी देख लेनी चाहिए भी वह खुले है कि नहीं खुले है। उस तो बाद आपां करनी है परफॉर्मेंस टैसट। परफॉर्मेंस जी टैसटिंग हैगी है जो गड्डी की हैगी आप सब तो पहले जी है डीजल लावांगे, डीजल लाने का मैथड भी आप डिस्कस करांगे। सब तो पहले तो गड्डी में जिहड़ा हैगा आपां जिहड़ा हैगा शैड वाले छां वाले एरिए जिथे शैड हो गए जो प्रोपर वेंटीलेशन हो गई उत्थे लैके आवांगे। तो सब तो पहले आप जिहड़ा बाहर का तापमान एंबिएंट टैंपरेचर जिहड़ा हैगा वह नोट करांगे। उस तो अगला स्टैप जिहड़ा होएगा गड्डी दीआं फ्रंट विंडो जिहड़ियां दोनों हैगियां ने वह उन्हां नूं आपां ओपन करांगे, तो इंजन का बोनट जिन्हों आप हुड भी कह दें हैं उन्होंने खोल के उन्होंने उपर उठावे ठीक। फिर इस तो अगला स्टैप जो तीसरा स्टैप हैगा अपन जिहड़ियां गेजिज है जो अपना चार्जिंग पॉइंट स्टेशन जिहड़ा हैगा गा उहदियां जिहड़ियां हाउजिज है वो कपलिंग आपां डिस्चार्ज वाली डिस्चार्ज साइड से जिहड़ी सक्शन वाली है सक्शन साइड से लगावांगे, फिर उस तो बाद चेक करांगे। उस तो बाद जिहड़ा हैगा गा चौथा स्टैप जिहड़ा हैगा गा डैशबोर्ड के लूवरस मैं पहला भी दस्या एडजस्ट करने है जी वो पोजिशन जी हवा की पोजिशन हैगी सीधी फ्रंट से होनी चाहिए, तो वो थर्मोमीटर पावे 50 mm अंदर तक जाएगा जो सेंटर वाला अपना डैशबोर्ड का जो वेंटीलेटर जो है जो आप ठंडी हवा आँदी है वो पा के रखेंगे ठीक है। प्रेशर से हो गया तो मैक्सीम जो है कूलिंग के उत्ते जो एसी जो फैन हैगा वो हाईएसट स्पीड जी करा आ। जिहड़ा हैगा अगला स्टैप हैगा गड्डी दे आरपीएम प्रोपर होने चाहिए है, अलग अलग गड्डी दे अलग अलग जिहड़े आरपीएम जो मैनुफैक्चरर कह रहा हैगा उस हिसाब नाल आपां नूं उत्ते होना चाहिए। फिर उस तो बाद आपां जिहड़ियां प्रैशर ते जिहड़ियां हैगियां टैंपरेचर उहदी रीडिंग लवांगे, रीडिंग लै के उहनूं आपां कंपेयर करांगे जिहड़ा चार्ट आपां बुलाया होया नहीं तां आपां अगे डिस्कस करदे हां। तो उदों बाद जिहड़ा इत्थे जिहड़ियां चीज़ां नोट करन वालियां हैगियां ने आपां जिहड़ी रीडिंग लैणी हैगी आ उह प्रैशर ते टैंपरेचर दीआं ही लैणियां ने जदों कंप्रेसर अपना चल रहा है। परफॉर्मेंस टेंसले जिहड़ा हैगा अपना जिहड़ा चार्जिंग स्टेशन जिहड़ा हैगा गा इस तरह आपां उहनूं कनैक्ट करांगे जिहड़ियां आपां जिवें आपां नूं तस्वीर दे विच दिख रहा है। परफॉर्मेंस जो टैसटिंग कर रहे हैं जी आपां टैसटिंग कर ली जो आपां टैंपरेचर रीडिंग लईआं ने इहनूं आपां जिहड़ा कंपेयर करांगे जे जिहड़ा गड्डी दे इनसाइड दा जिहड़ा ओवरऑल टैंपरेचर जिहड़ा हैगा 20 degrees आ तां उहदे जिहड़ा सेंटर जिहड़ा वेंट्स हैगा लूवर जिहड़ा हैगा गा उहदा टैंपरेचर 4 to 10 degrees होना चाहिए, थोड़ा बहुत वेरी कर सकता जे वह गड्डी का वाधा 25 आ तो वह लूवर का जो टैंपरेचर हैगा गा वह 5 to 12 होना चाहिए। इस तरह जो गड्डी का टैंपरेचर 30 आ तो वह 6 to 13 तक आपको सेंटर लूवर का टैंपरेचर होना चाहिए है। ये टैंपरेचर की रीडिंग आप कंपेयर कर सकते हैं भी गड्डी अपनी परफॉर्मेंस की दे रही है की नहीं दे रही है। ए सी की परफॉर्मेंस की गल कर रहे हैं हुण आपां गेजिज लगा दित्तियां हैगियां ने सारियां गेजिज आपणियां लगियां होईयां ने गड्डी स्टार्ट हैगी आ अपना ते आपां जिहड़ा हैगा गा उहदी टैंपरेचर जिहड़ी प्रैशर रीडिंग हाई प्रैशर ते लो प्रैशर दोनों रीडिंग जिहड़ियां हैगियां ने आपां देख रहे हां सामने जो आपां नूं स्क्रीन ते दिखाई दे रहीआं ने। मान लो कि जे आउटसाइड जिहड़ा टैंपरेचर एंबिएंट टैंपरेचर जिहड़ा हैगा जिथे गड्डी पार्क कीती होई आ उहदा बाहरला टैंपरेचर 25 degrees centigrade आ तां आपां नूं सक्शन ते डिस्चार्ज जिहड़ी शो करेगी उहदा टैंपरेचर होएगा सक्शन सॉरी जिहड़ी लो प्रेशर शो करेगी वह होएगा 2 bar ते जिहड़ा होएगा हाई साइड का प्रेशर जिहड़ा होगा वह होएगा 12 bar अप्रोक्सीमेट। ये जिहड़ी हैगी आ स्टैंडर्ड जिवें गड्डी सब कुछ ठीक मान के चल रहे हैं आपां ने कंप्रेसर ठीक सब कुछ ठीक हैगा तां इहदियां रीडिंग
ਇਹਦੇ ਬਰਾਬਰ ਹੋਣੀਆਂ ਚਾਹੀਦੀਆਂ ਹਨ। ਡਿਪੈਂਡ ਕਰਦਾ ਕਿ ਜਿਹੜਾ ਟੈਂਪਰੇਚਰ, ਜੇ ਐਟਮੋਸਫੇਰਿਕ ਟੈਂਪਰੇਚਰ ਵੱਧਦਾ ਥੋੜੀ ਵੱਧ ਆਏਗੀ, ਜੇ ਘੱਟ ਜਾਏਗਾ ਤਾਂ ਘੱਟ ਜਾਏਗੀ। ਆਪਾਂ ਜਿਹੜੀਆਂ ਸਟੈਂਡਰਡ ਡੈਫੀਨੇਸ਼ਨ ਲੈ ਰਹੇ ਹਾਂ, ਐਂਬੀਐਂਟ ਟੈਂਪਰੇਚਰ 25 ° C ਤੇ ਲੈ ਰਹੇ ਹਾਂ। ਉਸ ਤੋਂ ਬਾਅਦ ਸ਼ੁਰੂਆਤ ਹੁੰਦੀ ਹੈ, ਜੇ ਆਪਾਂ ਨੂੰ ਜਿਹੜਾ ਆਪਾਂ ਇਹ ਦੱਸਿਆ ਵੀ 2 ਬਾਰ ਤੇ ਉਧਰ ਜਿਹੜਾ ਹੈਗਾ ਆਪਾਂ ਨੂੰ 12 ਬਾਰ ਜਿਹੜਾ ਟੈਂਪਰੇਚਰ ਹੈ ਉਸ ਤੇ ਹੈ, ਵੀ ਬਿਲਕੁਲ ਸਹੀ ਹੈ, ਨੋਰਮਲ ਹੈ, ਗੇਜ ਆਪਾਂ ਨੂੰ ਨੋਰਮਲ ਸ਼ੋ ਕਰ ਰਹੀ ਹੈ, ਪਰ ਫਿਰ ਵੀ ਸਾਡੀ ਗੱਡੀ ਜਿਹੜੀ ਹੈਗੀ ਹੈ ਕੂਲਿੰਗ ਨਹੀਂ ਕਰ ਰਹੀ ਹੈ, ਤਾਂ ਕੀ ਕਾਰਨ ਹੋ ਸਕਦਾ ਹੈ? ਨੰਬਰ 1, ਜਿਹੜਾ ਆਪਾਂ ਨੂੰ ਜਿਹੜੀ ਆਪਣੀ ਗਰਮ ਹਵਾ ਵਾਲੀ ਜਿਹੜੀ ਹੈਗੀ ਆ, ਗਰਮ ਹਵਾ ਤੋਂ ਜਿਹੜੀ ਹਵਾ ਹੈਗੀ ਆ ਉਹ ਆਪਣੀ ਜਿਹੜੀ ਹੈਗੀ ਆ ਵੈਪੋਰੇਟਰ ਵਾਲੀ ਸਾਈਡ ਵਿੱਚ ਉਹ ਇੰਟਰ ਹੋ ਰਹੀ ਹੈ, ਤਾਂ ਕਰਕੇ ਗੱਡੀ ਦਾ ਟੈਂਪਰੇਚਰ ਵੱਧ ਸਕਦਾ ਹੈ। ਜਾਂ ਜਿਹੜਾ ਗਰਮ ਪਾਣੀ ਹੈ ਕਿਤੋਂ ਲੀਕੇਜ ਹੋ ਰਿਹਾ ਹੈਗਾ, ਤਾਂ ਕਰਕੇ ਆਪਾਂ ਨੂੰ ਗਰਮ ਹਵਾ ਆ ਰਹੀ ਹੈ, ਪ੍ਰੋਪਰ ਆਪਾਂ ਨੂੰ ਜਿਹੜੀ ਹੈਗੀ ਆ ਕੂਲਿੰਗ ਨਹੀਂ ਗੱਡੀ 'ਚ ਮਿਲ ਰਹੀ ਹੈਗੀ ਆ। ਤੀਜੀ ਗੱਲ ਹੋ ਸਕਦੀ ਹੈ ਕਿ ਜਿਹੜੀ ਅਵੈਪੋਰੇਟਰ ਹੈਗਾ ਆਪਣਾ ਉਹਦੇ ਵਿੱਚ ਆਈਸ ਫੋਰਮਨ ਹੋ ਚੁੱਕੀ ਹੈ, ਤਾਂ ਕਰ ਜਿਹੜੀ ਗੱਡੀ ਜਿਹੜੀ ਹੈਗੀ ਆ ਠੰਡਾ ਮਹਿਸੂਸ ਨਹੀਂ ਕਰ ਰਹੀ। ਤੋ ਇਹ 3 ਕਾਰਨ ਹੋ ਸਕਦੇ ਨੇ, 3 ਕਾਰਨਾਂ ਚੋਂ ਆਪਾਂ ਨੂੰ ਇਹਨਾਂ ਦੇ ਜਿਹੜੇ ਹੈਗੇ ਨੇ ਉਹਨਾਂ ਨੂੰ ਰਿਮੂਵ ਕਰਕੇ ਆਪਣੀ ਜਿਹੜੀ ਗੱਡੀ ਦੀ ਉਹ ਪ੍ਰੋਪਰ ਕੂਲਿੰਗ ਜਿਹੜੀ ਹੈਗੀ ਆ ਉਹ ਹੋ ਸਕਦੀ। ਅੱਗੇ ਜਿਹੜਾ ਹੈਗਾ ਕਿ ਮੰਨ ਲਓ ਜਿਹੜਾ ਲੋ ਪ੍ਰੈਸ਼ਰ ਜਿਹੜੀ ਗੇਜ ਹੈਗੀ ਆ ਆਪਾਂ ਨੂੰ ਨੋਰਮਲ ਸ਼ੋ ਕਰ ਰਹੀ ਹੈ ਜਾਂ ਉਹ ਨੋਰਮਲ ਤੋਂ 2 ਬਾਰ ਤੋਂ ਘੱਟ ਸ਼ੋ ਕਰ ਰਹੀ ਹੈ। ਤੇ ਹਾਈ ਸਾਈਡ ਜਿਹੜੀ ਹਾਈ ਪ੍ਰੈਸ਼ਰ ਵਾਲੀ ਗੇਜ ਹੈਗੀ ਆ ਉਹ ਵੀ ਬਹੁਤ ਜਿਹੜਾ ਟੈਂਪਰੇਚਰ ਹੈਗਾ ਲੋ ਸ਼ੋ ਕਰ ਰਹੀ ਹੈਗੀ ਜੋ ਰੀਡਿੰਗ ਹੈਗੀ। ਤਾਂ ਇਹਦੇ ਵਿੱਚ ਕੀ ਹੋ ਸਕਦਾ ਗਾ? ਦੋਨੋਂ ਪਾਸੇ ਇਹ ਟੈਂਪਰੇਚਰ ਪ੍ਰੈਸ਼ਰ ਜਿਹੜਾ ਹੈਗਾ ਗਾ ਉਹ ਲੋ ਹੋ ਗਿਆ, ਤਾਂ ਕੀ ਹੈਗਾ ਜਿਹੜਾ ਨੋਰਮਲ ਪੋਜੀਸ਼ਨ ਤੋਂ ਬਿਨਾਂ ਟੈਂਪਰੇਚਰ ਆ, ਇੱਕ ਤਾਂ ਹੋ ਸਕਦਾ ਕਿ ਜਿਹੜਾ ਬਾਹਰ ਦਾ ਐਂਬੀਐਂਟ ਟੈਂਪਰੇਚਰ ਹੈਗਾ ਉਹ ਬਹੁਤ ਘੱਟ ਹੋਵੇ, ਤਾਂ ਕਰਕੇ ਵੀ ਇਹ ਲੋ ਹੋ ਸਕਦੀ ਹੈ। ਦੂਜੀ ਗੱਲ ਹੋ ਸਕਦੀ ਹੈ ਜਿਹੜੀ ਗੈਸ ਆ ਰੈਫਰੀਜਰੈਂਟ ਜਿਹੜਾ ਹੈਗਾ ਉਹਦੀ ਕੁਆਂਟਿਟੀ ਜਿਹੜੀ ਹੈਗੀ ਆ 70 ਤੋਂ 75% ਘੱਟ ਹੈ, ਹੋ ਸਕਦਾ ਗੈਸ ਲੀਕੇਜ ਹੋ ਗਈ ਹੈ, ਉਹ ਤਾਂ ਕਰਕੇ ਆਪਾਂ ਨੂੰ ਘੱਟ ਸ਼ੋ ਹੋ ਰਹੀ ਹੈ। ਜੇ ਵੈਰੀਏਬਲ ਡਿਸਪਲੇ ਪਲੇਸਮੈਂਟ ਕੰਪਰੈਸਰ ਜਿਹੜਾ ਹੈਗਾ ਗਾ ਲੱਗਾ ਹੋਇਆ ਗੱਡੀ ਨੂੰ, ਤਾਂ ਉਹਦੇ ਵਿੱਚ ਐਕਸਪਲੈਂਸ਼ਨ ਵਾਲਵ ਜਿਹੜਾ ਹੈਗਾ ਗਾ ਉਹ ਸਟੱਕ ਹੋ ਸਕਦਾ ਹੈ ਜਾਂ ਪੈਰਲਲੀ ਕਲੋਜ਼ ਹੋ ਸਕਦਾ ਹੈਗਾ, ਜਿਹੜਾ ਹੈਗਾ ਪਾਰਸ਼ਲੀ ਕਲੋਜ਼ ਹੋ ਸਕਦਾ ਹੈਗਾ, ਜਾਂ ਬਲੋਕ ਹੋ ਸਕਦਾ ਹੈ, ਕਦੇ ਚੱਲ ਪਏ ਕਦੇ ਬੰਦ। ਠੀਕ ਹੈ। ਦੂਸਰਾ ਜਿਹੜਾ ਹੈਗਾ ਹਾਈ ਪ੍ਰੈਸ਼ਰ ਤੇ ਲੋ ਪ੍ਰੈਸ਼ਰ ਜਿਹੜੀ ਬ੍ਰਾਂਚ ਹੈਗੀ ਆ ਫਿਲਟਰ ਤੋਂ ਅਵੈਪੋਰੇਟਰ ਦੇ ਵਿਚਕਾਰ ਜਿਹੜੀ ਹੈਗੀ ਉਹ ਕਲੋਕਸ ਹੋ ਗਈ ਆ, ਵੈਰੀਏਬਲ ਕੰਪਰੈਸਰ 'ਚ, ਫਿਕਸ ਵਾਲੇ ਕੰਪਰੈਸਰ 'ਚ ਨਹੀਂ ਹੈ ਪ੍ਰੋਬਲਮ ਆਏਗੀ। ਬਲੋਕੇਜ ਜਿਹੜੀ ਹੈਗੀ ਆ ਉਹ ਐਚ ਪੀ ਜਿਹੜੀ ਹੈਗਾ ਨੋਰਮਲ ਕੰਪਰੈਸਰ ਜਿਹੜਾ ਹੈਗਾ ਆਪਣਾ ਦੂਸਰਾ ਕੰਪਰੈਸਰ ਤੇ ਕੰਡੈਂਸਰ ਦੇ ਵਿੱਚ ਜਿਹੜੀਆਂ ਹੈਗੀਆਂ ਨੇ ਕਿਤੇ ਨਾ ਕਿਤੇ ਉਹ ਬਲੋਕੇਜ ਹੋ ਰਹੀ ਹੈਗੀ ਆ ਦੋਨੇ ਪਾਸੇ, ਤਾਂ ਕਰਕੇ ਆਪਣੇ ਦੋਨੋਂ ਪ੍ਰੈਸਰ ਜਿਹੜੇ ਹੈਗੇ ਨੇ ਉਹ ਘੱਟ ਹੈਗੇ ਨੇ। ਅਗਲਾ ਜਿਹੜਾ ਕਾਰਨ ਹੈਗਾ ਲੋ ਪ੍ਰੈਸ਼ਰ ਜਿਹੜਾ ਹੈਗਾ ਗਾ ਨੋਰਮਲ ਨਾਲੋਂ ਹਾਈ ਹੈ, ਥੋੜਾ ਜ਼ਿਆਦਾ ਹੈਗਾ, ਤੇ ਜਿਹੜਾ ਹਾਈ ਪ੍ਰੈਸ਼ਰ ਹੈ ਉਹ ਵੀ ਬਹੁਤ ਜ਼ਿਆਦਾ ਸ਼ੋ ਕਰ ਰਹੀ ਹੈਗੀ ਹੈ ਗੇਜ ਆਪਾਂ ਨੂੰ। ਤੋ ਇਸ ਵਿੱਚ ਕੀ ਹੋ ਸਕਦਾ? ਇੱਕ ਤਾਂ ਮਤਲਬ ਹੋ ਸਕਦਾ ਕਿ ਟੈਂਪਰੇਚਰ ਜਿਹੜਾ ਐਂਬੀਐਂਟ ਟੈਂਪਰੇਚਰ ਹੈਗਾ ਬਹੁਤ ਜ਼ਿਆਦਾ ਹੈਗਾ, ਤੋ ਇਸ ਕਰਕੇ ਵੀ ਆਪਾਂ ਨੂੰ ਜਿਹੜੀ ਹੈਗੀ ਆ ਇਹ ਜਿਹੜੀ ਹੈਗੀ ਆ ਰੀਡਿੰਗਸ ਆਪਾਂ ਨੂੰ ਮਿਲ ਸਕਦੀ ਹੈਗੀ। ਜਾਂ ਦੂਸਰੀ ਗੱਲ ਕੀ ਹੋ ਸਕਦੀ ਹੈ, ਇਹਦੇ ਵਿੱਚ ਜਿਹੜਾ ਰੈਫਰੀਜਰੈਂਟ ਹੈਗਾ ਆਪਾਂ ਨੇ ਜ਼ਿਆਦਾ ਚਾਰਜ ਕਰ ਦਿੱਤਾ ਹੈਗਾ, ਜਿਹੜਾ ਰੈਫਰੀਜਰੈਂਟ ਓਵਰ ਚਾਰਜਿੰਗ ਹੋ ਸਕਦੀ ਹੈਗੀ ਆ, ਤਾਂ ਕਰਕੇ ਵੀ ਉਹ ਆਪਾਂ ਨੂੰ ਜਿਹੜੀ ਹੈਗੀ ਆ ਰੀਡਿੰਗ ਦੋਨੋਂ ਸਾਈਡ ਜ਼ਿਆਦਾ ਹੋ ਸਕਦੀ। ਤੀਸਰਾ ਜਿਹੜਾ ਹੈਗਾ ਕੰਪਰੈਸਰ ਡਿਸਪਲੇ ਜਿਹੜਾ ਹੈਗਾ ਰੈਗੂਲੇਟਰ ਵਾਲਵ ਜਿਹੜਾ ਹੈਗਾ ਗਾ ਉਹ ਡਿਫੈਕਟਡ ਹੋ ਸਕਦਾ, ਜਾਂ ਜਿਹੜੀ ਹੈਗੀ ਆ ਇਹ ਐਚ ਪੀ ਬ੍ਰਾਂਡ ਦੇ ਵਿੱਚ ਕੰਪਰੈਸਰ ਤੇ ਕੰਡੈਂਸਰ ਦੇ ਵਿੱਚ ਜਿਹੜੀਆਂ ਹਾਊਸਿਸ ਹੈਗੀਆਂ ਨੇ ਉਹਦੇ ਵਿੱਚ ਇਹ ਆਪਣੀ ਕਿਤੇ ਬਲੋਕੇਜ ਹੋ ਸਕਦੀ ਹੈ। ਤੋ ਇਸ ਕਰਕੇ ਜਿਹੜੀ ਇਹ ਆਪਾਂ ਨੂੰ ਰੀਡਿੰਗ ਜ਼ਿਆਦਾ ਹੋ ਸਕਦੀ ਹੈ। ਕਈ ਵਾਰੀ ਕੀ ਹੁੰਦਾ ਹੈਗਾ ਲੋ ਪ੍ਰੈਸ਼ਰ ਜਿਹੜੀ ਹੈਗੀ ਆ ਗੇਜ ਜਿਹੜੀ ਹੈਗੀ ਆ ਉਹ ਆਪਾਂ ਨੂੰ ਜ਼ਿਆਦਾ ਸ਼ੋ ਕਰਦੀ ਹੈਗੀ ਆ ਤੇ ਹਾਈ ਪ੍ਰੈਸ਼ਰ ਘੱਟ, ਮਤਲਬ ਦੋਨੋਂ ਇਕੁਅਲ ਬਰਾਬਰ ਆ ਜਾਂਦੀਆਂ। ਉਹ ਵੀ ਦੇਖੋ ਜੇ ਆਪਾਂ ਗੇਜ ਸਾਹਮਣੇ ਚਿੱਤਰ ਵਿੱਚ ਦੇਖ ਰਹੇ ਹਾਂ, ਸਲਾਈਡ ਵਿੱਚ ਦੇਖ ਰਹੇ ਹੈਗੇ ਆ, ਦੋਨੋਂ ਹੀ 5 ਵਾਰ ਦੇ ਉੱਤੇ ਖੜੀਆਂ ਟੈਂਪਰੇਚਰ, ਜਿਹੜਾ ਹਾਈ ਪ੍ਰੈਸ਼ਰ ਆ ਉਹ ਘੱਟ ਆ, ਲੋ ਪ੍ਰੈਸ਼ਰ ਆ, ਪਰ ਦੋਨੋਂ ਉਹ ਬਰਾਬਰ ਨੇ, ਇਕੁਅਲ ਨੇ। ਇਹਦੇ ਵਿੱਚ ਕੀ ਹੋ ਸਕਦਾ ਹੈਗਾ, ਜਿਹੜੀ ਕੰਪਰੈਸਰ ਦੀ ਬੈਲਟ ਹੈਗੀ ਉਹ ਜੰਪ ਕਰ ਚੁੱਕੀ ਹੈਗੀ ਆ, ਜਿਹਦੇ ਕਰਕੇ ਮਿਸ ਅਲਾਈਨਮੈਂਟ ਹੋ ਚੁੱਕੀ ਹੈਗੀ ਆ, ਪੁਲੀ ਵਗੈਰਾ ਖਰਾਬ ਹੋ ਸਕਦੀ ਹੈ, ਜਾਂ ਜਿਹੜਾ ਕੰਪਰੈਸਰ ਨੂੰ ਚਲਾਉਂਦਾ ਇੰਗੇਜ ਕਰਦਾ ਹੈਗਾ ਉਹ ਨਹੀਂ ਕੰਮ ਕਰ ਰਿਹਾ ਹੈਗਾ, ਜਾਂ ਉਹਦੀ ਜਿਹੜੀ ਹੈਗੀ ਆ ਉਹਦੇ ਵਿੱਚ ਜਿਹੜਾ ਗੈਪ ਹੁੰਦਾ ਹੈ, ਗੈਪ ਵੀ ਵੱਧ ਸਕਦਾ ਜਿਹਦੇ ਕਰਕੇ ਉਹ ਸਲਿੱਪ ਕਰ ਰਿਹਾ, ਨਹੀਂ ਚੱਲ ਰਿਹਾ ਹੈਗਾ, ਮੰਨ ਕੇ ਚੱਲੋ ਕਿ ਕੰਪਰੈਸਰ ਨਹੀਂ ਚੱਲ ਰਿਹਾ, ਜਾਂ ਕੰਪਰੈਸਰ ਪੂਰਾ ਹੀ ਫਾਲਟੀ ਹੋ ਗਿਆ ਹੈਗਾ, ਡੈਮੇਜ ਹੋ ਗਿਆ ਜਿਹੜਾ ਹੈਗਾ ਉਹ ਕੋਈ ਵੀ ਉਹਦੀ ਰੀਡਿੰਗ ਜਿਹੜੀ ਹੈਗੀ ਆ ਨਹੀਂ ਸ਼ੋ ਰਿਹਾ, ਦੋਨੇ ਪਾਸੇ ਜਿਹੜਾ ਪ੍ਰੈਸ਼ਰ ਹੈਗਾ ਹਾਈ ਸਾਈਡ ਤੇ ਲੋ ਸਾਈਡ 'ਚ ਇਕੁਅਲ ਹੈ। ਜੇ ਪ੍ਰੈਸ਼ਰ ਡਿਫਰੈਂਸ ਹੋਏਗਾ ਤਾਂ ਹੀ ਆਪਣੀ ਕੂਲਿੰਗ
ਹੋਏਗੀ ਠੀਕ ਹੈ ਜਾਂ ਉਸ ਤੋਂ ਬਾਅਦ ਕੀ ਹੈਗਾ ਵੈਰੀਏਬਲ ਪਲੇਸਮੈਂਟ ਕੰਪਰੈਸਰ ਜਿਹੜਾ ਹੈਗਾ ਉਹਦਾ ਰੈਗੂਲੇਟਰ ਵਾਲਵ ਵੀ ਡਿਫੈਕਟਡ ਹੋਣ ਦੇ ਕਾਰਨ ਜਿਹੜਾ ਹੈਗਾ ਗਾ ਇਹ ਦੋਨੋਂ ਸਾਈਡ ਦੇ ਪ੍ਰੈਸ਼ਰ ਹਾਈ ਪ੍ਰੈਸ਼ਰ ਤੇ ਲੋ ਪ੍ਰੈਸ਼ਰ ਹੈਗੇ ਨੇ ਉਹ ਇਕੁਅਲ ਰਹਿੰਦੇ ਨੇ ਉਸ ਤੋਂ ਅਗਲੀ ਜਿਹੜੀ ਗੱਲ ਹੈਗੀ ਆ ਲੋ ਪ੍ਰੈਸ਼ਰ ਜਿਹੜਾ ਹੈਗਾ ਗਾ ਉਹ ਜ਼ਿਆਦਾ ਦੱਸ ਰਿਹਾ ਹੈਗਾ ਤੇ ਹਾਈ ਪ੍ਰੈਸ਼ਰ ਜਿਹੜਾ ਹੈਗਾ ਨੋਰਮਲ ਆ ਜਾਂ ਨੋਰਮਲ ਤੋਂ ਵੀ ਘੱਟ ਇਹਦੇ ਵਿੱਚ ਕੀ ਹੋ ਸਕਦਾ ਸਕਸ਼ਨ ਤੇ ਡਿਸਚਾਰਜ ਹੋ ਜਿਹੜੀਆਂ ਹੈਗੀਆਂ ਰਿਵਰਸ ਉਹਦੇ ਵਿੱਚ ਜਾ ਰਹੀਆਂ ਹੈਗੀਆਂ ਨੇ ਤਾਂ ਕਰਕੇ ਵੀ ਉਹ ਬਰਾਬਰ ਹੋ ਸਕਦਾ ਹੈਗਾ ਜਿਹੜਾ ਆਪਣਾ ਕਲੱਚ ਹੈਗਾ ਮੈਗਨੇਟ ਕਲੱਚ ਜਿਹੜਾ ਕੰਪਰੈਸਰ ਦਾ ਹੈਗਾ ਉਹ ਵੀ ਪ੍ਰੋਪਰ ਨਹੀਂ ਕੰਮ ਕਰ ਰਿਹਾ ਹੈਗਾ ਨਹੀਂ ਚੱਲ ਰਿਹਾ ਹੈਗਾ ਕੰਪਰੈਸਰ ਪ੍ਰੋਪਰ ਨਹੀਂ ਘੁੰਮ ਰਿਹਾ ਹੈਗਾ ਗਾ ਤੇ ਜਿਹੜਾ ਆਪਣਾ ਐਕਸਟੈਂਸ਼ਨ ਵਾਲਵ ਹੈ ਉਹ ਵੀ ਕਿਸੇ ਨਾ ਕਿਸੇ ਕਾਰਨ ਕਰਕੇ ਸਟੱਕ ਹੋ ਰਿਹਾ ਹੈਗਾ ਉਹ ਵੀ ਨਹੀਂ ਚੱਲ ਰਿਹਾ ਹੈਗਾ ਤੇ ਜਿਹੜਾ ਉਹਦਾ ਰੈਗੂਲੇਟਰ ਵਾਲਵ ਹੈ ਕੰਪਰੈਸਰ ਦਾ ਉਹ ਵੀ ਡਿਫੈਕਟਡ ਹੋ ਸਕਦਾ ਹੈ ਇਹਨਾਂ ਤਿੰਨਾਂ ਕਾਰਨਾਂ ਕਰਕੇ ਵੀ ਜਿਹੜੀ ਇਹ ਵਾਲੀ ਆਪਾਂ ਨੂੰ ਰੀਡਿੰਗ ਜਿਹੜੀ ਹਾਈ ਤੇ ਲੋਅ ਦੀ ਜਿਹੜੀ ਹੈਗੀ ਆ ਉਹ ਆਪਾਂ ਨੂੰ ਮਿਲਦੀ ਹੈ ਤਾਂ ਇਹ ਕਦ ਕਰਕੇ ਵੀ ਆਪਣੀ ਜਿਹੜੀ ਕੂਲਿੰਗ ਨਹੀਂ ਹੋ ਰਹੀ ਉਸ ਤੋਂ ਅੱਗੇ ਜਿਹੜੀ ਆਪਾਂ ਨੂੰ ਪ੍ਰੋਬਲਮ ਆਉਂਦੀ ਹੈਗੀ ਆ ਜਿਹੜਾ ਲੋਅ ਪ੍ਰੈਸ਼ਰ ਆ ਉਹ ਵੀ ਲੋਅ ਹੈ ਬਿਲਕੁਲ ਦੇਖੋ ਜੀਰੋ ਤੇ ਆ ਤੇ ਜਿਹੜਾ ਹਾਈ ਪ੍ਰੈਸ਼ਰ ਹੈਗਾ ਉਹ ਹਾਈ ਆ ਹਾਈ ਤੋਂ ਜ਼ਿਆਦਾ ਹੈਗਾ ਮਤਲਬ ਜ਼ਿਆਦਾ ਸ਼ੋਅ ਕਰ ਰਹੀ ਹੈਗੀ ਨੋਰਮਲ ਤਾਂ ਇਹਦੇ ਵਿੱਚ ਕੀ ਹੋ ਸਕਦਾ ਹੈਗਾ ਜਿਹੜਾ ਕੰਪਰੈਸਰ ਆ ਸੋਰੀ ਫਿਲਟਰ ਆ ਜਿਹੜਾ ਹੈਗਾ ਫਿਲਟਰ ਦੇ ਵਿੱਚ ਜਿਹੜਾ ਹੈਗਾ ਉਹ ਬਲੌਕ ਹੋ ਗਿਆ ਸੈਚੂਰੇਟਰ ਹੋ ਗਿਆ ਹੈਗਾ ਮੋਇਸਚਰ ਦੇ ਕਾਰਨ ਕਰਕੇ ਗੈਸ ਅੱਗੇ ਪਾਸ ਨਹੀਂ ਹੋ ਰਹੀ ਇਸ ਕਰਕੇ ਵੀ ਆਪਾਂ ਨੂੰ ਹਾਈ ਸਾਈਡ ਦਾ ਜਿਹੜਾ ਪ੍ਰੈਸ਼ਰ ਆ ਉਹ ਜ਼ਿਆਦਾ ਸ਼ੋਅ ਰਿਹਾ ਇੱਧਰ ਪ੍ਰੈਸ਼ਰ ਆਪਾਂ ਨੂੰ ਬਹੁਤ ਘੱਟ ਸ਼ੋਅ ਰਿਹਾ ਜਾਂ ਕਈ ਵਾਰੀ ਵੈਕਿਊਮ ਵੀ ਸ਼ੋਅ ਕਰਨ ਲੱਗ ਜਾਂਦੀ ਹੈਗੀ ਆ ਲੋਅ ਸਾਈਡ ਵਿੱਚ ਤੇ ਰੈਗੂਲੇਟਰ ਵਾਲਵ ਵੀ ਖਰਾਬ ਹੋ ਸਕਦਾ ਹੈਗਾ ਤੇ ਉਸ ਤੋਂ ਬਾਅਦ ਜਿਹੜੀ ਬਲੋਕੇਜ ਤੁਹਾਨੂੰ ਜਿਹੜੀ ਦੱਸੀ ਹੈਗੀ ਆ ਬਲੋਕੇਜ ਵੀ ਹੋ ਸਕਦੀ ਹੈ ਇਸ ਕਾਰਨ ਕਰਕੇ ਵੀ ਇਹ ਆਪਣਾ ਡਿਫੈਕਟਡ ਹੋ ਸਕਦਾ ਹੈ ਇਸ ਤੋਂ ਇਲਾਵਾ ਜਿਹੜਾ ਆਪਣਾ ਏਸੀ ਸਿਸਟਮ ਹੈ ਕਈ ਵਾਰੀ ਆਵਾਜ਼ ਕਰਦਾ ਹੈ ਆਵਾਜ਼ ਦੋ ਤਰ੍ਹਾਂ ਦੀ ਆਉਂਦੀ ਹੈਗੀ ਆ ਇੱਕ ਤਾਂ ਬੈਲਟ ਦੀ ਆਵਾਜ਼ ਹੁੰਦੀ ਹੈ ਜਿਵੇਂ ਹੁਣ ਆਪਣੇ ਬਰਸਾਤ ਵਾਲਾ ਮੌਸਮ ਚੱਲਦਾ ਹੈਗਾ ਸਭ ਤੋਂ ਪਹਿਲਾਂ ਤਾਂ ਉਹਦੇ ਵਿੱਚ ਕੀ ਹੁੰਦਾ ਹੈਗਾ ਆਪਾਂ ਨੂੰ ਜਿਹੜੀ ਆਪਣੀ ਕਾਰ ਦੀ ਬੈਲਟ ਹੈਗੀ ਹੈ ਏਸੀ ਵਾਲੀ ਬੈਲਟ ਜਿਹੜੀ ਹੈਗੀ ਆ ਉਹਨੂੰ ਪਾਣੀ ਲੱਗ ਕੇ ਤੇ ਜਿਹੜੀ ਮਿੱਟੀ ਡਸਟ ਲੱਗ ਕੇ ਉਹਦੀ ਚੀ ਚੀ ਦੀ ਆਵਾਜ਼ ਕਰਦੀ ਹੈ ਉਹ ਤਾਂ ਨੋਰਮਲੀ ਜਿਹੜਾ ਹੈਗਾ ਗਾ ਮਕੈਨਿਕ ਆਮ ਤੌਰ ਤੇ ਉਹਨੂੰ ਜਿਹੜਾ ਹੈਗਾ ਡੀਆ ਥੋੜਾ ਮੋਬਿਲ ਆਇਲ ਬੈਲਟ ਨੂੰ ਲਗਾ ਦਿੰਦੇ ਨੇ ਸਾਫ਼ ਕਰਕੇ ਉਹ ਆਵਾਜ਼ ਹਟ ਜਾਂਦੀ ਹੈ ਕਈ ਵਾਰੀ ਕੀ ਹੁੰਦਾ ਆਪਣੀ ਜਿਹੜੀ ਬੈਲਟ ਫਟਣ ਕਰਕੇ ਜਿਹੜੀ ਸੋਰੀ ਬੈਲਟ ਟੁੱਟਣ ਕਰਕੇ ਕਰੈਕਸ ਆਉਣ ਕਰਕੇ ਜਾਂ ਸਲਿਪ ਕਰ ਹੋਣ ਕਰਕੇ ਵੀ ਜਿਹੜੀ ਹੈਗੀ ਆ ਉਹ ਆਵਾਜ਼ ਜਿਹੜੀ ਉਹ ਕਰਦੀ ਹੈਗੀ ਆ ਤਾਂ ਉਹ ਜਿਹੜੀ ਬੈਲਟ ਦੀ ਜਿਹੜੀ ਹੈਗੀ ਆ ਉਹ ਚੈੱਕ ਕਰਨਾ ਪਊਗਾ ਜੇ ਖਰਾਬ ਹੈਗੀ ਤਾਂ ਚੇਂਜ ਕਰ ਦੇਣੀ ਹੈਗੀ ਆ ਤੇ ਉਹਦੀ ਜੇ ਢਿੱਲੀ ਹੈਗੀ ਆ ਟੈਨਸ਼ਨ ਘੱਟ ਹੈਗੀ ਤਾਂ ਉਹ ਆਪਾਂ ਟੈਨਸ਼ਨ ਪੂਰੀ ਕਰ ਦੇਣੀ ਆ ਉਹ ਟੈਨਸ਼ਨਰ ਜਿਹੜਾ ਹੈਗਾ ਤੁਸੀਂ ਜਿਵੇਂ ਚਿੱਤਰ ਵਿੱਚ ਦੇਖ ਰਹੇ ਹੋ ਉੱਥੇ ਤੁਸੀਂ ਉਸ ਹਿਸਾਬ ਨਾਲ ਉਹਦੀ ਜਿਹੜੀ ਟੈਨਸ਼ਨ ਬੈਲਟ ਦੀ ਜਿਹੜੀ ਹੈਗੀ ਆ ਉਹ ਚੈੱਕ ਕਰਨੀ ਆ ਵੀ ਲੂਜ਼ ਤਾਂ ਨਹੀਂ ਹੈਗੀ ਆ ਜੇ ਉਸ ਤੋਂ ਇਲਾਵਾ ਇੱਕ ਜਿਹੜੀ ਬੈਲਟ ਦੀ ਆਪਣੀ ਜਿਹੜੀ ਹੁੰਦੀ ਆ ਆਈਡਲਰ ਪੁਲੀ ਜਿਹਨੂੰ ਆਪਾਂ ਕਹਿੰਦੇ ਹਾਂ ਜਾਂ ਟੈਨਸ਼ਨ ਵਾਲੀ ਪੁਲੀ ਜਿਹੜੀ ਹੁੰਦੀ ਆ ਬੈਲਟ ਨੂੰ ਟਾਈਟ ਕਰਦੀ ਹੈਗੀ ਆ ਉਹਦੇ ਵਾਇਰਿੰਗ ਕਰਕੇ ਜਿਹੜਾ ਬੈਰਿੰਗ ਹੁੰਦਾ ਬਾਲ ਬੈਰਿੰਗ ਜਿਹੜਾ ਹੁੰਦਾ ਉਹਦੇ ਕਰਕੇ ਵੀ ਆਵਾਜ਼ ਆਉਂਦੀ ਹੈ ਜੇ ਬਾਲ ਬੈਰਿੰਗ ਚੇਂਜ ਕਰਕੇ ਚੇਂਜ ਕਰ ਦਿੱਤਾ ਜਾਂਦਾ ਜਾਂ ਉੱਥੇ ਉਹਦਾ ਆਪਣਾ ਜਿਹੜਾ ਹੈਗਾ ਗਾ ਪੂਰੀ ਜਿਹੜੀ ਪੁਲੀ ਹੈਗੀ ਆ ਨੋਇਜ਼ੀ ਹੁੰਦੀ ਹੈਗੀ ਆ ਉਹ ਚੇਂਜ ਕਰ ਦਿੱਤੀ ਜਾਂਦੀ ਇਸ ਤੋਂ ਇਲਾਵਾ ਕਈ ਵਾਰੀ ਕੀ ਆਪਣਾ ਜਿਹੜਾ ਕੰਪਰੈਸਰ ਹੁੰਦਾ ਵਾਈਬ੍ਰੇਸ਼ਨ ਕਰਕੇ ਵੀ ਕੋਈ ਨਟ ਬੋਲਟ ਜਿਹੜੇ ਲੂਜ ਰਹਿ ਜਾਂਦੇ ਨੇ ਜਾਂ ਲੂਜ ਹੋ ਜਾਂਦੇ ਨੇ ਗੱਡੀ ਜੋ ਚੱਲਦੀ ਹੈਗੀ ਆ ਵਾਈਬ੍ਰੇਸ਼ਨ ਦੀ ਜਿਹੜੀ ਹੁੰਦੀ ਆ ਆਵਾਜ਼ ਆਉਣ ਲੱਗ ਜਾਂਦੀ ਹੈਗੀ ਤਾਂ ਉਹਦੇ ਵਿੱਚ ਕੀ ਹੁੰਦਾ ਜਿਹੜੀ ਕੰਪਰੈਸਰ ਦੀ ਕਪਲਿੰਗ ਜਿਹੜੀ ਹੁੰਦੀ ਹੈਗੀ ਆ ਜਿਹੜੀ ਉਹਦੇ ਵਿੱਚ ਜਿਹਦੇ ਵਿੱਚ ਉਹ ਫਿੱਟ ਕੀਤਾ ਹੁੰਦਾ ਪਲੇਟਸ ਦੇ ਵਿੱਚ ਉਹਨੂੰ ਟਾਈਟ ਕਰਕੇ ਉਹਦੀ ਜਿਹੜੀ ਹੈਗੀ ਆ ਉਹ ਜਿਹੜੀ ਵਾਈਬ੍ਰੇਸ਼ਨ ਹੈਗੀ ਆ ਉਹ ਹਟਾ ਦਿੱਤੀ ਜਾਂਦੀ ਆ ਉਸ ਤੋਂ ਇਲਾਵਾ ਜਿਹੜਾ ਹੈਗਾ ਐਕਸਪੈਂਸ਼ਨ ਵਾਲ ਕਈ ਵਾਰੀ ਸੂੰ ਸੂੰ ਦੀ ਆਵਾਜ਼ ਕਰਨ ਲੱਗ ਜਾਂਦਾ ਹੈਗਾ ਜਿਹੜੀ ਵਿਸ਼ਲ ਸਿਟੀ ਤਰ੍ਹਾਂ ਆਵਾਜ਼ ਆਉਂਦੀ ਹੈਗੀ ਆ ਤਾਂ ਉਹਦੇ ਵਿੱਚ ਜਿਹੜਾ ਹੈਗਾ ਆਪਣਾ ਜਿਹੜਾ ਐਕਸਪੈਂਸ਼ਨ ਵਾਲ ਜਿਹੜਾ ਹੈਗਾ ਗਾ ਉਹ ਗੱਡੀ ਦੇ ਅੰਦਰੋਂ ਜਿਹੜਾ ਹੈਗਾ ਆਵਾਜ਼ ਆਉਂਦੀ ਆ ਤਾਂ ਉਹਦੇ ਵਾਲਾ ਆਪਾਂ ਨੇ ਉਹ ਵੀ ਚੇਂਜ ਕਰ ਦਿੱਤਾ ਜਾਂਦਾ ਹੈਗਾ ਆਪਾਂ ਗੱਲ ਕਰ ਰਹੇ ਸੀਗੇ ਕਲੱਚ ਦੀ ਪਲੇਟ ਜਿਹੜੀ ਸਲਿਪਿੰਗ ਹੁੰਦੀ ਹੈਗੀ ਆ ਇਹਦੇ ਵਿੱਚ ਕੀ ਹੁੰਦਾ ਕਈ ਵਾਰੀ ਜਿਹੜਾ ਗੈਪ ਹੁੰਦਾ ਹੈਗਾ ਆਪਣਾ ਪੁਲੀ ਦਾ ਤੇ ਆਪਣੇ ਕਲੱਚ ਦਾ ਜਿਹੜਾ ਹੁੰਦਾ ਉਹ ਜ਼ਿਆਦਾ ਹੋ ਜਾਂਦਾ ਹੈਗਾ ਤੇ ਉਹਨੂੰ ਐਡਜਸਟ ਕਰਨਾ ਚਾਹੀਦਾ ਹੈ ਐਡਜਸਟਿੰਗ ਦੀ ਐਡਜਸਟਿੰਗ ਜਿਹੜੀ ਸਿਮ ਹੁੰਦੀ ਆ ਉਹ ਪ੍ਰੋਪਰ ਪਾ ਕੇ ਆਪਾਂ ਉਹਦਾ ਜਿਹੜਾ ਗੈਪ ਹੈਗਾ ਗਾ ਉਹ 0.3 mm ਟੂ 0.5 mm ਰੱਖਣਾ ਹੁੰਦਾ ਹੈਗਾ ਅਗਰ ਇਸ ਤੋਂ ਜ਼ਿਆਦਾ ਗੈਪ ਵੱਧ ਜਾਏਗਾ ਤਾਂ ਜਦੋਂ ਆਪਾਂ ਕਲੱਚ ਨੂੰ ਕੰਪਰੈਸਰ ਨੂੰ ਔਨ ਕਰਦੇ ਹਾਂ ਤਾਂ ਉਹ ਚੰਗੀ ਤਰ੍ਹਾਂ ਉਹਦੇ ਨਾਲ ਮੈਗਨੇਟ ਜਿਹੜਾ ਹੈਗਾ ਉਹਨਾਂ ਜੁੜਦੀ ਨਹੀਂ ਹੈਗੀ ਤਾਂ ਉਹ ਕੰਪਰੈਸਰ ਨੂੰ ਉਹ ਚਲਾਉਂਦੀ ਨਹੀਂ ਇਸ ਕਰਕੇ ਜਿਹੜਾ ਹੈਗਾ ਗਾ ਉਹਦੀ ਜਿਹੜੀ ਪ੍ਰੋਬਲਮ ਆਪਾਂ ਨੂੰ ਉਹ ਆਉਂਦੀਆਂ ਹੈਗੀਆਂ ਨੇ ਉਹ ਵੀ ਆਪਾਂ ਦੂਰ ਕਰ ਲੈਂਦੇ ਕਈ ਵਾਰੀ ਕੀ ਹੁੰਦਾ ਹੈਗਾ ਕਿ ਗੱਡੀ ਦੇ ਵਿੱਚੋਂ ਆਮ ਤੌਰ ਤੇ ਸਮੈਲ ਆਉਣੀ ਸ਼ੁਰੂ ਹੋ ਜਾਂਦੀ ਹੈ ਜਿਹੜੀ ਆਪਾਂ ਨੂੰ ਚੰਗੀ ਨਹੀਂ ਲੱਗਦੀ ਹੈ ਉਹ ਕਾਰਨ ਹੁੰਦੀ ਹੈਗੀ ਕੋਈ ਬੈਕਟੀਰੀਆ ਜਾਂ ਫੰਗਸ ਜੋ ਵੀ ਹੈਗਾ ਗੱਡੀ ਦੇ ਵਿੱਚ
ਰਹਿ ਜਾਂਦੇ ਨੇ, ਰਹਿ ਕਰਕੇ ਉਹ ਜਿਹੜੀ ਹੈਗੀ ਆ ਸਮੈਲ ਆਪਾਂ ਨੂੰ ਆਉਂਦੀ ਹੈਗੀ ਆ, ਤੇ ਉਹਦੇ ਲਈ ਆਪਾਂ ਨੂੰ ਕੀ ਕਰਨਾ ਚਾਹੀਦਾ ਹੈਗਾ, ਜਿਵੇਂ ਆਪਾਂ ਜਿਹੜਾ ਵੈਪੋਰੇਟਰ ਹੈਗਾ ਉਹਨੂੰ ਕੋਈ ਐਂਟੀ ਬੈਕਟੀਰੀਅਲ ਜਿਹੜਾ ਪ੍ਰੋਡਕਟ ਹੈਗਾ ਉਹ ਲੈ ਕੇ ਆਪਾਂ ਉਹਦੇ ਨਾਲ ਉਹਨੂੰ ਸਾਫ਼ ਕਰ ਸਕਦੇ ਹਾਂ, ਸਾਫ਼ ਕਰਕੇ ਜਿਹੜੀ ਹੈਗੀ ਉਹ ਸਮੈਲ ਉਹ ਚਲੀ ਜਾਂਦੀ ਹੈਗੀ ਆ। ਜਾਂ ਇੱਕ ਚੀਜ਼ ਹੋਰ ਕਰ ਸਕਦੇ ਹਾਂ ਆਪਾਂ ਸਮੈਲ ਤੋਂ ਬਚਣ ਦੇ ਲਈ, ਜਦੋਂ ਵੀ ਆਪਾਂ ਕਿਸੇ ਲੌਂਗ ਡਰਾਈਵ ਤੋਂ ਜਾਂ ਆਪਾਂ ਏਸੀ ਚੱਲਣ ਚੋਂ ਚੱਲਦਾ ਹੈਗਾ ਗੱਡੀ ਆ ਕੇ ਆਪਾਂ ਖੜੀ ਕਰਨੀ ਹੈਗੀ, ਖੜੀ ਕਰਨ ਤੋਂ ਕੁਝ ਦੇਰ ਪਹਿਲਾਂ ਆਪਾਂ ਜਿਹੜਾ ਹੈਗਾ ਗਾ ਉਹਦਾ ਇੰਜਨ ਸੋਰੀ ਇੰਜਨ ਬੰਦ ਕਰਨ ਤੋਂ ਪਹਿਲਾਂ ਹੈਗਾ, ਏਸੀ ਪਹਿਲਾਂ ਬੰਦ ਕਰ ਦੋ ਥੋੜੀ ਦੇਰ, ਤੋਂ ਜੋ ਫੈਨ ਜੋ ਚੱਲਦਾ ਰਹੇਗਾ ਬਲੋਅਰ ਫੋਨ ਚੱਲਦਾ ਰਹੇਗਾ ਤਾਂ ਉਹ ਉਹਨੂੰ ਅਵੈਪੋਰੇਟਰ ਨੂੰ ਡਰਾਈ ਕਰ ਦੇਗਾ, ਪਾਣੀ ਜਿਹੜਾ ਸਾਰਾ ਥੱਲੇ ਉਹ ਡਰੇਨ ਹੋ ਜਾਏਗਾ। ਜੇ ਉਹ ਵਿੱਚ ਰਹਿ ਜਾਂਦਾ, ਕਈ ਵਾਰੀ ਕੀ ਹੁੰਦਾ ਆਪਾਂ ਲੌਂਗ ਡਰਾਈਵ ਤੋਂ ਆ ਰਹੇ ਹਾਂ, ਕਈ ਵਾਰੀ ਪਾਣੀ ਜਾਂ ਵਿੱਚ ਆਈਸ ਵਗੈਰਾ ਵਿੱਚ ਰਹਿ ਜਾਂਦੀ, ਆਪਾਂ ਗੱਡੀ ਤੁਰੰਤ ਬੰਦ ਕੀਤੀ, 2-4 ਦਿਨ ਆਪਾਂ ਨਹੀਂ ਕਰਦੇ ਤਾਂ ਉਸ ਤੋਂ ਬਾਅਦ ਉਹ ਜਿਹੜੀ ਹੈਗੀ ਆ ਕੰਟਾਮੀਨੇਟਡ ਹੋ ਕੇ ਉਹਦੀ ਬੈਕਟੀਰੀਆ ਨਾਲ ਜਿਹੜੀ ਹੈਗੀ ਆ ਸਮੈਲ ਆਪਾਂ ਨੂੰ ਹੋ ਜਾਏਗੀ। ਇਸ ਕਰਕੇ ਕਿ ਉਹ ਗੱਡੀ ਨੂੰ ਜਿਹੜੀ ਬੰਦ ਕਰਨ ਤੋਂ ਪਹਿਲਾਂ ਏਸੀ ਨੂੰ ਪਹਿਲਾਂ ਬੰਦ ਕਰੋ ਥੋੜ੍ਹੀ ਦੇਰ ਪਹਿਲਾਂ, ਤੇ ਫਿਰ ਉਸ ਦਾ ਬਲੋਰ ਚੱਲਦਾ ਰਹਿਣਾ, ਤੇ ਜਦੋਂ ਡਰਾਈ ਹੋ ਜਾਏਗੀ ਉਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਗੱਡੀ ਨੂੰ ਬੰਦ ਕਰਕੇ ਰੱਖੋ ਤਾਂ ਕਿ ਉਸ ਤੋਂ ਜਿਹੜੀ ਬੈਕਟੀਰੀਆ ਗਰੋਥ ਨਾ ਹੀ ਹੋਵੇ। ਵੈਸੇ ਵੀ ਆਪਣਾ ਜਿਹੜੇ ਹਾਲਾਤ ਨੇ ਉਸ ਤੁਹਾਨੂੰ ਪਤਾ ਹੀ ਹੈਗਾ, ਇਸ ਕਰਕੇ ਬੈਕਟੀਰੀਆ ਤੋਂ ਬਚਣਾ ਚਾਹੀਦਾ। ਇਸ ਤੋਂ ਅੱਗੇ ਜਿਹੜਾ ਹੈਗਾ ਗਾ ਆਪਾਂ ਜਿਹੜੀ ਏਅਰ ਬਲੋਕ ਹੋ ਜਾਂਦੀ ਹੈ ਕੰਡੈਂਸਰ ਦੇ ਵਿੱਚ, ਉਹਦਾ ਵੀ ਹੁੰਦਾ, ਉਹਦੇ ਕਾਰਨ ਕੀ ਹੁੰਦਾ ਕਿ ਉਹਨੂੰ ਆਪਾਂ ਸਾਫ਼। ਹੈਲੋ, ਹਾਂਜੀ, ਹੈਲੋ ਹੈਲੋ, ਉਹਦਾ ਜਿਹੜਾ ਰੇਡੀਏਟਰ ਕੰਡੈਂਸਰ ਜਿਹੜਾ ਹੈਗਾ, ਰੇਡੀਏਟਰ ਕੰਡੈਂਸਰ ਉਹਨੂੰ ਰੈਗੂਲਰਲੀ ਜਿਹੜਾ ਹੈਗਾ ਆਪਾਂ ਵੀ ਸਾਫ਼ ਕਰ ਸਕਦੇ ਹਾਂ ਤੇ ਮਕੈਨਿਕ ਵੀ ਸਾਫ਼ ਕਰਵਾ ਸਕਦੇ ਹੈਗਾ। ਕਈ ਵਾਰੀ ਕੀ ਹੁੰਦਾ ਜਿਹੜੀ ਪ੍ਰੈਸ਼ਰ ਸਵਿੱਚ ਜਿਹੜੀਆਂ ਹੈਗੀਆਂ ਨੇ ਆਪਣੇ ਕੂਲੈਂਟ ਵਾਲੀਆਂ ਜਾਂ ਰੇਡੀਏਟਰ ਵਾਟਰ ਵਾਲੀਆਂ ਜਿਹੜੀਆਂ ਹੈਗੀਆਂ ਉਹ ਖਰਾਬ ਹੋ ਜਾਂਦੀਆਂ ਨੇ, ਪ੍ਰੋਪਰ ਕੱਟ ਆਊਟ ਨਹੀਂ ਕਰਦੀਆਂ, ਇਸ ਕਰਕੇ ਆਪਣਾ ਏਸੀ ਪ੍ਰੋਪਰ ਕੰਮ ਨਹੀਂ ਕਰਦਾ। ਉਹ ਵੀ ਆਪਾਂ ਨੂੰ ਜਿਹੜੀ ਡਿਫੈਕਟਡ ਹੁੰਦੀਆਂ ਨੇ ਰਿਪਲੇਸ ਆਪਾਂ ਨੂੰ ਕਰਨੀਆਂ ਚਾਹੀਦੀਆਂ ਹੈਗੀਆਂ ਨੇ। ਉਸ ਤੋਂ ਕਈ ਵਾਰੀ ਕੀ ਹੁੰਦਾ ਕਿ ਜੋ ਆਪਾਂ ਏਸੀ ਚਲਾਉਂਦੇ ਨਹੀਂ ਚੱਲਦਾ ਗਾ, ਆਪਣਾ ਜਿਹੜਾ ਫੈਨ ਹੁੰਦਾ ਕੰਡੈਂਸਰ ਫੈਨ ਹੁੰਦਾ ਉਹ ਕੰਮ ਨਹੀਂ ਕਰ ਰਿਹਾ, ਜੇ ਉਹ ਫਾਲਟ ਹੀ ਹੈ ਉਹ ਵੀ ਚੇਂਜ ਕਰ ਦੇਣਾ ਚਾਹੀਦਾ ਹੈਗਾ। ਕਈ ਵਾਰੀ ਕੀ ਹੁੰਦਾ ਕਿ ਜਿਹੜਾ ਆਪਣਾ ਕੰਡੈਂਸਰ ਫੈਨ ਹੁੰਦਾ, ਰੇਡੀਏਟਰ ਫੈਨ ਕੰਡੈਂਸਰ ਫੈਨ ਜਿਹੜਾ ਹੈਗਾ ਉਹ ਉਲਟੇ ਚੱਕਰ ਹੋ ਜਾਂਦੇ ਨੇ, ਉਹਦੇ ਗੇੜੇ ਪੁੱਠੇ ਹੋ ਜਾਂਦੇ ਨੇ, ਇਸ ਕਰਕੇ ਤੋਂ ਉਹ ਆਪਣਾ ਕੰਮ ਕਰਨਾ ਜਿਹੜਾ ਹੈਗਾ ਏਸੀ ਬੰਦ ਕਰ ਦਿੱਤਾ ਜਾਂਦਾ ਹੈਗਾ। ਉਹ ਵੀ ਆਪਾਂ ਚੈੱਕ ਕਰਕੇ ਉਹਨੂੰ ਚੇਂਜ ਕਰ ਸਕਦੇ ਹਾਂ। ਉਸ ਤੋਂ ਜਿਹੜਾ ਹੈਗਾ ਗਾ ਕਈ ਵਾਰੀ ਕੀ ਹੁੰਦਾ ਗਾ ਜ਼ਿਆਦਾ ਓਵਰਲੋਡ ਚੱਲਣ ਕਰਕੇ ਗੱਡੀ ਦਾ ਜਿਹੜਾ ਵਾਟਰ ਓਵਰਹੈਡ ਜਿਹੜਾ ਹੁੰਦਾ ਓਵਰਹੀਟਡ ਹੋ ਜਾਂਦਾ, ਇਸ ਕਰਕੇ ਜਿਹੜੀ ਉਹਦੇ ਕੂਲੈਂਟ ਜਿਹੜਾ ਹੈਗਾ ਆਪਾਂ ਨਹੀਂ ਪ੍ਰੋਪਰ ਯੂਜ ਕਰਦੇ, ਪਾਣੀ ਪਾਈ ਜਾਂਦੇ ਹਾਂ, ਇਸ ਲਈ ਆਪਾਂ ਨੂੰ ਪ੍ਰੋਪਰ ਜਿਹੜਾ ਕੂਲੈਂਟ ਜਿਹੜਾ ਹੈਗਾ ਗਾ ਉਹ ਯੂਜ ਕਰਨਾ ਚਾਹੀਦਾ, ਕਿਉਂਕਿ ਜਿਹੜਾ ਕੂਲੈਂਟ ਦਾ ਬੋਇਲਿੰਗ ਟੈਂਪਰੇਚਰ ਤੇ ਪਾਣੀ ਦੇ ਟੈਂਪਰੇਚਰ ਵਿੱਚ ਡਿਫਰੈਂਸ ਹੈਗਾ। ਇਸ ਕਰਕੇ ਹਮੇਸ਼ਾ ਗੱਡੀ ਨੂੰ ਕੂਲੈਂਟ ਹੀ ਪ੍ਰੋਪਰ ਵਰਤਣਾ ਚਾਹੀਦਾ ਹੈਗਾ, ਨਾ ਕਿ ਪਾਣੀ ਵਰਤਣਾ ਚਾਹੀਦਾ ਹੈ। ਤੇ ਉਦੋਂ ਇੱਕ ਕਈ ਵਾਰੀ ਕੀ ਹੁੰਦਾ ਕੰਡੈਂਸਰ ਆ ਜਿਹੜੀ ਕੰਡੈਂਸਰ ਜਿਹੜੀ ਹੈ ਜੋ ਵਾਈਬ੍ਰੇਸ਼ਨ ਕਰਕੇ ਜਿਹੜੀ ਹੈਗੀ ਆ ਉਹ ਹਿੱਲ ਜਾਂਦਾ ਹੈਗਾ ਜਾਂ ਜ਼ਿਆਦਾ ਉਹ ਨੇੜੇ ਆ ਜਾਂਦਾ ਗਾ ਆਪਣੇ ਰੇਡੀਏਟਰ ਦੇ, ਤਾਂ ਉਹਦਾ ਜਿਹੜਾ ਹੈਗਾ ਉਸ ਕਰਕੇ ਉਹ ਜਿਹੜੀ ਪ੍ਰੋਪਰ ਹੈਗੀ ਆ ਉਹ ਕੰਡੀਸ਼ਨ ਨਹੀਂ ਕਰ ਸਕਦਾ, ਤੇ ਇਸ ਕਰਕੇ ਉਹਨੂੰ ਵੀ ਥਰਮਲ ਚੈੱਕ ਕਰਨਾ ਚਾਹੀਦਾ ਹੈਗਾ। ਕੰਡੈਂਸਰ ਤੇ ਰੇਡੀਏਟਰ ਦੇ ਵਿੱਚ ਜਿਹੜਾ ਹੈਗਾ ਫਾਸਲਾ ਜਿਹੜਾ ਹੈਗਾ 15-20 ਜਿਹੜਾ MM ਜਿਹੜਾ ਹੈਗਾ ਉਹ ਆਪਾਂ ਨੂੰ ਰੱਖਣਾ ਚਾਹੀਦਾ। ਇਸ ਕਈ ਵਾਰੀ ਕੀ ਹੁੰਦਾ ਹੈਗਾ ਆਪਾਂ ਜਿਹੜੀ ਹੈਗੀ ਆ ਜਿਹੜੀ ਗੈਸ ਰੈਫਰੀਜੈਂਟ ਹੈਗੀ ਆ ਉਹ ਜ਼ਿਆਦਾ ਕਰ ਦਿੰਦੇ ਹਾਂ, ਚਾਰਜ ਜ਼ਿਆਦਾ ਹੋ ਜਾਂਦੀ ਹੈ ਜਾਂ ਕਈ ਵਾਰੀ ਆਪਣੇ ਕੋਲੋਂ ਘੱਟ ਰਹਿ ਜਾਂਦੀ ਹੈ। ਕਈ ਵਾਰੀ ਕੀ ਹੁੰਦਾ ਹੈਗਾ ਜਦੋਂ ਆਪਾਂ ਗੈਸ ਰਿਕਵਰ ਕਰਦੇ ਹੈਗੇ ਹਾਂ ਕੰਟਾਮੀਨੇਟਰ ਜਿਹੜਾ ਰੈਫਰੀਜੈਂਟ ਹੁੰਦਾ ਹੈਗਾ ਉਹੀ ਦੁਬਾਰਾ ਰੀਚਾਰਜ ਕਰ ਦਿੰਦੇ, ਉਸ ਕਾਰਨ ਕੀ ਹੁੰਦਾ ਕਈ ਵਾਰੀ ਕੀ ਹੁੰਦਾ ਫਿਲਟਰ ਆਪਣਾ ਜਿਹੜਾ ਹੈਗਾ ਮੋਇਸਚਰ ਜਿਹੜਾ ਹੈਗਾ ਉਹ ਵੀ ਲੈ ਲੈਂਦਾ ਹੈਗਾ। ਇਹਨਾਂ ਜਿਹੜੀਆਂ ਪ੍ਰੋਬਲਮ ਜਿਹੜੀਆਂ ਹੈਗੀਆਂ ਰੈਫਰੀਜੈਂਟ ਨਾਲ ਉਹਦੇ ਲਈ ਸਭ ਤੋਂ ਪਹਿਲਾਂ ਆਪਣੀ ਜਿਹੜੀ ਹੈਗੀ ਆ ਰਿਕਵਰ ਕਰੋ ਰੈਫਰੀਜੈਂਟ ਨੂੰ, ਤੇ ਰਿਕਵਰੀ ਕਰਕੇ ਉਹਨੂੰ ਸਾਫ਼ ਸੁਥਰਾ ਕਰਕੇ ਉਹਨੂੰ ਰੀਸਾਈਕਲਿੰਗ ਕਰਕੇ ਫਿਰ ਦੁਬਾਰਾ ਜਿਹੜੇ ਪਾਸ ਹੈਗੇ ਨੇ ਉਹਨਾਂ ਨੂੰ ਚੇਂਜ ਕਰਕੇ ਤਾਂ ਫਿਰ ਆਪਾਂ ਉਹਨੂੰ ਗੈਸ ਨੂੰ ਜਿਹੜਾ ਹੈਗਾ ਰੀਚਾਰਜ ਕਰਦੇ ਹਾਂ। ਜੋ ਗੈਸ ਰੀਚਾਰਜ ਕਰਨੀ ਹੈਗੀ ਆਪਾਂ ਉਹਦੇ ਬਾਰੇ ਆਪਾਂ ਅੱਗੇ ਜਾ ਕੇ ਡਿਸਕਸ ਕਰਾਂਗੇ। ਕੰਪਰੈਸਰ ਵਿੱਚ ਕਿਹੜੇ ਕਿਹੜੇ ਫਾਲਟ ਹੁੰਦੇ, ਕਈ ਵਾਰੀ ਕੰਪਰੈਸਰ ਦੇ ਜਿਹੜੇ ਵਾਲਵ ਹੈਗੇ ਨੇ ਉਹ ਬਲੋਕ ਹੋ ਜਾਂਦੇ ਹੈਗੇ ਨੇ ਜਾਂ ਉਹ ਜਿਹੜਾ ਹੈਗਾ ਗਾ ਉਹਦੇ ਰੈਗੂਲੇਟਰ ਸਪ੍ਰਿੰਗ ਜਿਹੜੇ ਹੈਗੇ ਨੇ ਉਹ ਖਰਾਬ ਹੋ ਸਕਦੇ ਨੇ। ਇਹਦੇ ਵੀ ਜਿਹੜੇ ਹੈਗੇ ਨੇ ਆਪਾਂ ਨੂੰ ਅਲੱਗ ਅਲੱਗ ਜਿਹੜੇ ਕਾਰਨ ਨੇ ਜੋ ਚੀਜ਼ ਫਾਲਟੀ ਹੈਗੀ ਆ ਉਹ ਆਪਾਂ ਚੇਂਜ ਕਰਨੀ ਪੈਂਦੀ ਹੈਗੀ ਆਪਾਂ ਨੂੰ, ਤਾਂ ਹੀ ਆਪਣਾ ਉਹ ਕੰਮ ਚੱਲੇਗਾ। ਕਈ ਵਾਰੀ ਕੀ ਹੁੰਦਾ ਜਿਹੜਾ ਐਕਸਪੈਂਸ਼ਨ ਵਾਲਵ ਦੀ ਜਿਹੜੀ ਕੈਪਲਰੀ ਹੈਗੀ ਆ ਉਹ ਵੀ ਜਿਹੜੀ ਹੈਗੀ ਆ ਉਹ ਡਿਫੈਕਟਡ ਹੋ ਜਾਂਦੀ ਆ, ਬਲੋਕ ਹੋ ਜਾਂਦੀ ਹੈ ਜਾਂ ਪੰਚ ਹੋ ਜਾਂਦੀ ਹੈ। ਇਸ ਕਰਕੇ ਵੀ ਆਪਣਾ ਜਿਹੜਾ ਹੈਗਾ ਇਹ ਕੰਮ ਜਿਹੜਾ ਹੈਗਾ ਏਸੀ ਕੰਮ ਕਰਨਾ ਛੱਡ ਦਿੰਦਾ ਹੈਗਾ, ਤਾਂ ਉਸ ਕਰਕੇ ਵੀ ਜਿਹੜਾ ਹੈਗਾ ਆਪਾਂ ਨੂੰ ਉਹਨੂੰ ਰਿਪਲੇਸ ਕਰਕੇ ਉਹਦਾ ਜਿਹੜਾ ਹੈਗਾ ਗਾ ਉਹ ਆਪਾਂ ਉਹਨੂੰ ਅਗਲੇ ਜਿਹੜਾ ਹੈਗਾ ਡਿਫੈਕਟਰੀ ਦਾ ਕਲੀਅਰ ਕਰਕੇ ਉਹ ਆਪਣਾ ਫਾਲਟ ਦੂਰ ਕਰਕੇ ਉਹ ਆਪਾਂ ਜਿਹੜਾ ਹੈਗਾ ਉਹਨੂੰ ਚੇਂਜ ਕਰ ਦੇਣਾ ਹੈਗਾ।
ਕਈ ਵਾਰੀ ਇਹਦਾ ਜਿਹੜਾ ਕੰਪਰੈਸਰ ਦਾ ਇਲੈਕਟ੍ਰੋਨਿਕ ਜਿਹੜਾ ਆਪਣਾ ਕਲੱਚ ਜਿਹੜਾ ਹੈਗਾ ਗਾ ਉਹ ਵੀ ਪ੍ਰੋਬਲਮ ਕਰਦਾ ਹੈਗਾ। ਉਹਦੇ ਵਿੱਚ ਕੀ ਹੁੰਦਾ ਕਈ ਵਾਰੀ ਜਿਹੜੀ ਗੈਸ ਦੀ ਜਿਹੜਾ ਕਲੱਚ ਹੈਗਾ ਗਾ ਉਹ ਲੱਗਦਾ ਨਹੀਂ, ਜਿਵੇਂ ਆਪਾਂ ਪਹਿਲਾਂ ਡਿਸਕਸ ਕੀਤਾ ਸੀ, ਤਾਂ ਉਹਦੀ ਵੀ ਜਿਹੜੀ ਪ੍ਰੋਬਲਮ ਜਿਹੜੀ ਹੈਗੀ ਆ ਉਹ ਚੈੱਕ ਕਰਨੀ ਹੈ। ਕਈ ਵਾਰੀ ਉਹਦਾ ਫਿਊਜ ਉੱਡਿਆ ਹੁੰਦਾ ਹੈਗਾ, ਤਾਂ ਫਿਊਜ ਨੂੰ ਜਿਹੜਾ ਸਭ ਤੋਂ ਪਹਿਲਾਂ ਫਿਊਜ ਚੈੱਕ ਕਰਨਾ ਹੈਗਾ, ਫਿਰ ਉਸ ਤੋਂ ਬਾਅਦ ਉਹਨੂੰ ਟਰੈਕਟਰੀ ਜਿਹੜਾ ਡਾਇਰੈਕਟ ਕਰਕੇ ਆਪਾਂ ਕਲੱਚ ਨੂੰ ਜਿਹੜਾ ਹੈਗਾ ਉਹ ਚੈੱਕ ਕਰਕੇ ਫਾਲਟ ਫਾਈਨਿੰਗ ਦੂਰ ਕਰਕੇ ਫਿਰ ਆਪਾਂ ਉਹਦੇ ਜਿਹੜੇ ਕਾਰਨ ਆ ਉਹ ਦੂਰ ਕਰਕੇ ਆਪਾਂ ਆਪਣਾ ਕੰਮ ਚਲਾ ਸਕਦੇ ਹਾਂ। ਕਈ ਵਾਰੀ ਜਿਵੇਂ ਤੁਹਾਨੂੰ ਦੱਸਿਆ ਸੀ ਪਹਿਲਾਂ ਕਿ ਅਵੈਪੋਰੇਟਰ ਦੇ ਉੱਤੇ ਬਰਫ਼ ਜੰਮ ਜਾਂਦੀ ਹੈਗੀ ਕੋਰ ਦੇ ਉੱਤੇ, ਉਹਦੇ ਕਾਰਨ ਕੀ ਹੈਗਾ ਕਿ ਕਈ ਵਾਰੀ ਆਪਣੀ ਜਿਹੜੀ ਹੈਗੀ ਆ ਨੋ ਫਰੋਸਟ ਵਾਲਾ ਜਿਹੜੀ ਥਰਮੋਸਟੇਟ ਜਿਹੜੀ ਹੈਗੀ ਆ ਪ੍ਰੋਪਰ ਆਪਣਾ ਕੰਮ ਨਹੀਂ ਕਰਦਾ। ਕਈ ਵਾਰੀ ਕਿ ਬਲੋਰ ਫੈਨ ਜਿਹੜਾ ਹੁੰਦਾ ਹੈਗਾ ਉਹ ਵੀ ਪ੍ਰੋਪਰ ਕੰਮ ਨਹੀਂ ਕਰ ਰਿਹਾ ਹੁੰਦਾ ਹੈ। ਤੋ ਇਸ ਕਰਕੇ ਜਿਹੜੇ ਇਹਨਾਂ ਕਾਰਨਾਂ ਨੂੰ ਜਿਹੜੇ ਹੈਗੇ ਨੇ ਆਪਾਂ ਨੂੰ ਦਿਖ ਰਹੇ ਨੇ, ਇਹਨਾਂ ਨੂੰ ਆਪਾਂ ਰਿਮੂਵ ਕਰਕੇ ਤਾਂ ਉਹਦੇ ਵਾਲੀ ਜਿਹੜੀ ਆਪਾਂ ਚੈੱਕ ਕਰਕੇ ਪ੍ਰੋਪਰ ਚੈੱਕ ਕਰਕੇ ਆਪਾਂ ਅੱਗੇ ਉਹਨੂੰ ਆਪਣਾ ਠੀਕ ਕਰ ਸਕਦੇ ਹਾਂ। ਜਿਵੇਂ ਕੰਪਰੈਸਰ ਜਿਹੜਾ ਡੈਮੇਜ ਹੋ ਗਿਆ ਤਾਂ ਜਿਹੜੇ ਹੈਗੇ ਵਾਲਵ ਹੈਗੇ ਨੇ ਉਹਦੀ ਜਿਹੜੀ ਹੈਗੇ ਬੈਂਟ ਹੋ ਗਏ ਨੇ, ਜਾਂ ਜਿਹੜਾ ਹੈਗਾ ਕੰਪਰੈਸਰ ਦੀ ਸੀਜ਼ਨ ਹੋ ਗਈ, ਇਸ ਕੰਮ ਦੇ ਵਿੱਚ ਤਾਂ ਜਿਹੜਾ ਕੰਪਰੈਸਰ ਹੈਗਾ ਆਪਾਂ ਨੂੰ ਚੇਂਜ ਕਰਨਾ ਹੀ ਪਏਗਾ। ਕੰਪਰੈਸਰ ਚੇਂਜ ਕਰਕੇ ਆਪਾਂ ਜਿਹੜਾ ਹੈਗਾ ਉਹ ਅੱਗੇ ਕੰਮ ਕਰ ਸਕਦੇ ਹਾਂ। ਕਈ ਵਾਰੀ ਜਿਵੇਂ ਆਪਾਂ ਸਭ ਤੋਂ ਪਹਿਲਾਂ ਕੀਤਾ ਸੀ ਗੱਡੀ ਨੋਰਮਲ ਚੱਲ ਰਹੀ ਸੀ, ਰੀਡਿੰਗ ਸ਼ੋ ਹੋ ਰਹੀ ਸੀ, ਪਰ ਆਪਾਂ ਨੂੰ ਗੱਡੀ ਆਪਣੀ ਪ੍ਰੋਪਰ ਅੰਦਰੋਂ ਠੰਡੀ ਨਹੀਂ ਹੋ ਰਹੀ ਸੀ, ਤਾਂ ਇਹ ਵਾਲਾ ਕਾਰਨ ਆਪਾਂ ਉੱਥੇ ਕੀਤਾ ਸੀ, ਜਿਹੜੀ ਆਪਣੀ ਹੌਟ ਏਅਰ ਜਿਹੜੀ ਹੈਗੀ ਆ ਉਹ ਮਿਕਸ ਹੋ ਰਹੀ ਸੀ। ਤੋ ਇਸ ਕਰਕੇ ਜਿਹੜੀ ਆਪਣਾ ਐਚ ਵੀ ਏ ਸੀ ਯੂਨਿਟ ਹੁੰਦਾ ਕਰਦਾ ਜਿੱਥੇ ਆਪਣਾ ਬਲੋਰ ਤੇ ਅਵੈਪੋਰੇਟਰ ਫਿੱਟ ਹੁੰਦੇ ਹਨ, ਨਾਲ ਹੀ ਹੀਟਰ ਫਿੱਟ ਹੁੰਦਾ, ਉਹਦੇ ਜਿਹੜੇ ਡੈਂਪਰ ਹੁੰਦੇ ਨੇ ਜਿਹੜੀ ਹਵਾ ਦੀ ਡਾਇਰੈਕਸ਼ਨ ਚੇਂਜ ਕਰਦੇ ਨੇ ਕਿ ਆਪਾਂ ਨੂੰ ਠੰਡੇ ਵੇਲੇ ਠੰਡੀ ਚਾਹੀਦੀ ਹੈ, ਕੂਲਿੰਗ ਵੇਲੇ ਕੂਲਿੰਗ ਚਾਹੀਦੀ, ਉਹਨਾਂ ਦਾ ਬੈਲੈਂਸ ਵਿਗੜ ਜਾਂਦਾ ਜਾਂ ਉਹਨਾਂ ਦੀ ਜਿਹੜੀ ਐਡਜਸਟਮੈਂਟ ਹੁੰਦੀ ਹੈ ਉਹ ਪ੍ਰੋਪਰ ਨਹੀਂ ਹੋ ਰਹੀ ਹੁੰਦੀ ਹੈਗੀ। ਤਾਂ ਉਹ ਸਾਰਾ ਚੈੱਕ ਕਰਕੇ ਜਿਹੜਾ ਹੈਗਾ ਗਾ ਆਪਾਂ ਉਹਨਾਂ ਦਾ ਮਕੈਨਿਕਜ਼ਮ ਜਿਹੜਾ ਹੈਗਾ ਚੈੱਕ ਕਰਕੇ ਆਪਾਂ ਇਹ ਵਾਲੇ ਜਿਹੜੇ ਹੌਟ ਏਅਰ ਵਾਲੇ ਜਿਹੜੇ ਫਾਲਟ ਹੈਗੇ ਨੇ ਆਪਾਂ ਉਹ ਦੂਰ ਕਰ ਸਕਦੇ। ਹੁਣ ਆਪਣੀ ਗੱਲ ਆ ਗਈ ਕਿ ਜਿਹੜੇ ਇਹ ਸਾਰੇ ਫਾਲਟ ਸੀਗੇ ਆਪਾਂ ਦੇਖ ਲਏ, ਸਾਰੇ ਫਾਲਟ ਮੰਨ ਕੇ ਚੱਲੋ ਆਪਾਂ ਰਿਮੂਵ ਕਰਦੇ, ਤੇ ਹੁਣ ਉਸ ਤੋਂ ਬਾਅਦ ਆਪਾਂ ਗੈਸ ਚਾਰਜ ਕਰਨੀ ਗੱਡੀ ਆਪਾਂ ਜਿਹੜੀ ਸੀਗੀ ਸਰਵਿਸ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਦਾ ਵੀ ਗੱਡੀ ਕਿਵੇਂ ਖੜੀ ਕਰਨੀ ਹੈਗੀ। ਹੁਣ ਸਭ ਤੋਂ ਪਹਿਲਾਂ ਜਿਹੜਾ ਹੈਗਾ ਗਾ ਜੋ ਗੈਸ ਚਾਰਜਿੰਗ ਕਰਨੀ, ਉਸ ਤੋਂ ਪਹਿਲਾਂ ਇੱਕ ਵਾਰੀ ਦੇਖ ਲੈਣਾ ਹੈਗਾ ਸਾਰੇ ਜਿਹੜੇ ਪਾਰਟਸ ਨੇ, ਕੰਪੋਨੈਂਟ ਨੇ, ਹਾਊਸਿਸ ਨੇ, ਜਿਹੜੇ ਸਾਈਨ ਆਫ ਲੀਕ ਸੀ ਉਹ ਸਾਰੇ ਆਪਾਂ ਦੂਰ ਕਰ ਦਿੱਤੀਆਂ ਗਈਆਂ ਨੇ, ਜਿਹੜੀਆਂ ਆਪਾਂ ਨੇ ਸਾਰੇ ਪ੍ਰੋਪਰਲੀ ਫਿੱਟ ਹੋ ਗਏ ਨੇ, ਤੇ ਜਿਹੜਾ ਲੇਵਲ ਮੈਨੂਫੈਕਚਰਰ ਨੇ ਲਾਇਆ ਹੈਗਾ ਵੀ ਇਹਦੇ ਵਿੱਚ ਆਹ ਵਾਲੀ ਗੈਸ ਇੰਨੀ ਕੁਆਂਟਿਟੀ ਵਿੱਚ ਜਿਹੜੀ ਕਰਨੀ ਹੈਗੀ ਆ ਚਾਰਜ, ਉਹ ਵਾਲੇ ਸਾਰੇ ਲੇਵਲ ਆਪਾਂ ਚੈੱਕ ਕਰ ਲੈਣੇ ਜਿਵੇਂ ਤੁਸੀਂ ਚਿੱਤਰ ਦੇ ਵਿੱਚ ਹੋ ਰਹੇ, ਤਦ ਹੀ ਅਗਲੇ ਸਟੈਪ ਤੇ ਹੋਣਾ। ਸਰ ਸਭ ਤੋਂ ਪਹਿਲਾਂ ਇਹ ਜਿਹੜੀ ਇਨਸਪੈਕਸ਼ਨ ਹੈਗੀ ਆ ਜਾਂ ਵਿਜੂਅਲ ਜਿਹੜੀ ਹੈਗੀ ਆ ਇਨਸਪੈਕਸ਼ਨ, ਇਹ ਬਹੁਤ ਜ਼ਰੂਰੀ ਹੈਗੀ ਆ। ਦੂਸਰਾ ਹੈਗਾ ਲੀਕ ਚੈੱਕ, ਤੁਸੀਂ ਇਹਦੇ ਵਿੱਚ ਸ਼ੋਰ ਹੋ ਗਿਆ ਗੈਸ ਚਾਰਜਿੰਗ ਕਰਨ ਤੋਂ ਪਹਿਲਾਂ ਵੀ ਤੁਹਾਡੀ ਜਿਹੜੀ ਹੈਗੀ ਆ ਲੀਕ ਚੈੱਕ ਹੋਊਗੀ। ਲੀਕ ਚੈੱਕ ਕਰਨ ਦੇ ਆਪਾਂ ਤੁਹਾਨੂੰ ਮੈਥਡ ਦੱਸੇ ਸੀ ਤਿੰਨਾਂ ਤਰੀਕਿਆਂ ਨਾਲ ਕਿਵੇਂ ਕਰਨੀ ਹੈਗੀ ਆ। ਲੀਕ ਚੈੱਕ ਕਰਨ ਤੋਂ ਬਾਅਦ ਹੀ ਆਪਾਂ ਜਿਹੜੀ ਹੈਗੀ ਆ ਜਿਹੜੀ ਹੈਗੀ ਆ ਅਗਲਾ ਕਰਾਂਗੇ ਜਿਹੜੀ ਵਿਜੂਅਲ ਹੈ। ਇਸ ਤੋਂ ਪਹਿਲਾਂ ਜਿਹੜੀ ਹੈਗੀ ਆ ਜਿਹੜੀ ਯੂਨਿਟ ਵਿੱਚ ਜਿਹੜੀ ਗੈਸ ਸੀਗੀ ਉਹਨੂੰ ਆਪਾਂ ਰਿਕਵਰੀ ਕਰਨੀ ਆ, ਨਾ ਕਿ ਆਪਾਂ ਉਹਨੂੰ ਵੇਸਟੇਜ ਛੱਡ ਦੇਣੀ ਹੈ ਜਿਹੜੀ ਰੈਫੀਜੈਂਟ ਵਿੱਚ ਹੈਗੀ ਆ। ਕਿਉਂਕਿ ਦੇਖੋ ਇੱਕ ਚੀਜ਼ ਹੈਗੀ ਆ ਕਿ ਓਜ਼ਨ ਥੋੜਾ ਘੱਟ ਨੁਕਸਾਨ ਕਰਦੀ ਹੈਗੀ ਆ, ਪਰ ਕੋਸਟ ਮਹਿੰਗੀ ਹੋਣ ਦੇ ਨਾਤੇ ਆਪਾਂ ਨੁਕਸਾਨ ਕਿਉਂ ਕਰਨਾ, ਇਨਵਾਇਰਮੈਂਟ ਨੂੰ ਨੁਕਸਾਨ ਕਿਉਂ ਪਹੁੰਚਾਉਣਾ। ਇਸ ਲਈ ਹਮੇਸ਼ਾ ਜਿਹੜੀ ਗੈਸ ਹੈਗੀ ਆ ਪਹਿਲਾਂ ਰਿਕਵਰ ਕਰੋ, ਰਿਕਵਰ ਕਰਕੇ ਉਹਨੂੰ ਰੀਚੂਜ ਕਰੋ। ਪਰ ਜਿਹੜੀ R134 ਇਹ ਗੈਸ ਆ ਉਹਦੇ ਲਈ ਰਿਕਵਰੀ ਐਂਡ ਰੀਸਾਈਕਲਿੰਗ ਜਿਹੜਾ ਯੂਨਿਟ ਹੈਗਾ ਤੁਹਾਡਾ ਜੋ ਹੈਗਾ ਉਹ ਪ੍ਰੋਪਰ ਹੋਣਾ ਚਾਹੀਦਾ ਹੈਗਾ। ਤੇ ਇਹ ਨਹੀਂ ਹੈਗਾ ਕਿ ਤੁਸੀਂ ਕੰਪਰੈਸਰ ਨਾਲ ਗੈਸ ਜਿਹੜੀ ਹੈਗੀ ਆ ਉਹਦੇ ਵਿੱਚੋਂ ਕੱਢ ਲਵੋ, ਇੱਦਾਂ ਨਹੀਂ ਕਰਨਾ ਚਾਹੀਦਾ। ਹਮੇਸ਼ਾ ਜਿਹੜਾ ਰਿਕਵਰੀ ਯੂਨਿਟ ਪ੍ਰੋਪਰ ਹੈਗਾ ਉਹੀ ਯੂਜ ਕਰਨਾ ਚਾਹੀਦਾ ਹੈਗਾ। ਚੌਥਾ ਸਟੈਪ ਜਿਹੜਾ ਹੈਗਾ ਆਪਣੇ ਜਿਹੜੇ ਪਾਰਟਸ ਜਿਹੜੇ ਖਰਾਬ ਸੀਗੇ ਉਹ ਇਨਸ਼ੋਰ ਕਰਨੇ ਆ ਗੈਸ ਚਾਰਜਿੰਗ ਤੋਂ ਪਹਿਲਾਂ ਕਿ ਆਪਾਂ ਨੇ ਉਹ ਵਾਲੇ ਜਿਹੜੇ ਹੈਗੇ ਨੇ ਉਹ ਚੇਂਜ ਕਰਤੇ ਆ ਕਿ ਨਹੀਂ ਹੈ, ਜਾਂ ਰਿਪੇਅਰ ਕਰਤੇ ਆ ਕਿ ਨਹੀਂ ਕਰਦੇ। ਇੱਕ ਚੀਜ਼ ਜਿਹੜੀ ਖਿਆਲ ਰੱਖਣ ਵਾਲੀ ਆ ਸਟੈਪ ਪੰਜਵਾਂ ਜਿਹੜਾ ਆਪਣਾ ਹੈਗਾ ਗਾ ਉਹਦੇ ਵਿੱਚ ਜਿਹੜਾ ਤੇਲ ਹੈਗਾ ਕੰਪਰੈਸਰ ਦਾ ਲੁਬਰੀਕੇਸ਼ਨ ਆਇਲ ਜਿਹੜਾ ਹੈਗਾ ਉਹ ਤੁਸੀਂ ਚਾਰਜ ਕਰਤਾ ਕਿ ਨਹੀਂ ਕਰਤਾ, ਕਿਉਂਕਿ ਕਾਰ ਏਸੀ ਵਿੱਚ ਬਹੁਤ ਥੋੜੀ ਮਾਤਰਾ ਵਿੱਚ ਤੇਲ ਹੁੰਦਾ। ਜੇ ਥੋੜੀ ਘੱਟ ਕੁਆਂਟਿਟੀ ਵਿੱਚ ਜਿਹੜਾ ਤੁਹਾਡਾ ਹੈਗਾ ਚੱਲ ਗਿਆ ਕੰਪਰੈਸਰ ਜਾਂ ਬਿਨਾਂ ਤੇਲ ਤੋਂ ਚੱਲ ਗਿਆ ਤਾਂ ਇਹ ਦੁਬਾਰੇ ਡੈਮੇਜ ਹੋ ਜਾਏਗਾ। ਇਸ ਤੋਂ ਬਚਣ ਦੇ ਲਈ ਤੁਸੀਂ ਜਿਹੜਾ ਹੈਗਾ ਉਹਨੂੰ ਤੇਲ ਚਾਰਜ ਜਿਹੜਾ ਹੈਗਾ ਉਹ ਜਿਹੜਾ ਹੈਗਾ ਲੁਬਰੀਕੇਸ਼ਨ ਆਇਲ ਚਾਰਜ ਜ਼ਰੂਰ ਕਰਨਾ ਹੈ। ਅਗਲਾ ਸਟੈਪ ਜਿਹੜਾ ਹੈਗਾ ਗਾ ਗੈਸ ਚਾਰਜਿੰਗ ਤੋਂ ਪਹਿਲਾਂ ਵਾਲਾ ਫਲੈਸ਼ਿੰਗ ਜ਼ਰੂਰ ਕਰਕੇ ਦੇਖੋ, ਕਿਉਂਕਿ ਜਦੋਂ ਆਪਾਂ ਕੰਪੋਨੈਂਟ ਜਿਹੜੇ ਫਿੱਟ ਕੀਤੇ ਹੈਗੇ ਨੇ ਫਿੱਟ ਕਰਕੇ ਜਿਹੜਾ ਹੈਗਾ ਗਾ ਕੋਈ ਨਾ ਕੋਈ ਜਿਹੜਾ ਪਾਰਟੀਕਲ ਜਿਹੜਾ ਹੈਗੇ ਨੇ ਵਿੱਚ ਰਹਿ ਜਾਂਦੇ ਨੇ, ਇਸ ਕਰਕੇ ਉਹਨੂੰ ਪ੍ਰੋਪਰ ਫਲੈਸ਼ਿੰਗ ਕਰਕੇ ਤਾਂ ਹੀ ਅੱਗੇ ਆਪਾਂ ਨੂੰ ਵਧਣਾ ਚਾਹੀਦਾ ਹੈਗਾ। ਤੇ ਕੰਪੋਨੈਂਟ ਆਪਾਂ ਚੇਂਜ ਕਰਤੇ, ਓਇਲ ਚੇਂਜ ਕਰਤਾ, ਫਿਰ ਉਸ ਤੋਂ ਬਾਅਦ ਜਿਹੜੀ ਆਪਾਂ ਵੈਕਿਊਮ 'ਤੇ ਚਲਾਉਣਾ ਹੈਗਾ।
वैक्यूम जिहड़ा हैगा गा आपां नूं घट्टो घट्ट 40 मिनट तक करना ही चाहीदा हैगा जिहड़ा 100 केपीए ते आ जावे। जे प्रॉपर वैक्यूम हो गया तां ही अपना अगे जिहड़ा हैगा गैस जिहड़ी एसी दी परफॉर्मेंस जिहड़ी हैगी आ उह वधिया रहे। फिर उस तों बाद 1-3-4 ए चार्ज करनी जिन्ना मैनुफैक्चर ने रिकमेंड किया है। चार्ज बाय वेट भी कर सकते हो, आप डिस्कस करांगे हजे अगे, ते बाय वॉल्यूम भी कर सकते हो, ठीक है। उस तो बाद जो गैस चार्जिंग होगी प्रॉपर, उस तो बाद आप जी हैगी टेस्ट जी है टेस्टिंग करनी हैगी, टेस्टिंग करके परफॉर्मेंस टेस्ट करनी हैगी, देखना कि वह प्रॉपर जो है गाड़ी कम कूलिंग कर रही है कि नहीं कर रही। रिकवरी ते रीसाइकलिंग की आप गल कर रहे जी, तो मैं पहले ही दस्या सीगा भी जे नुकसान नहीं पहुँचाउंदी पर उहदी कॉस्ट वाइज जिहड़ी हैगी आ उह आपां नूं जरूरी है, इसलिए जिहड़ी एटमोसफेयर विच उदां गैस नहीं छड्डनी, आपां ने कोशिश करनी आ 99% के रिकवरी करो गैस दी, रिकवरी करके रीसाइकलिंग करके उहनूं गैस नूं दुबारा ही चार्ज करो। एक तो उहदे विच की हैगा जो कस्टमर जिहदे विच जो मालिक है कार दा उहनूं जिहड़ी कॉस्ट हैगी आ घट पएगी। तो जिहड़ा अपना एटमोसफेयर जिहड़ा हैगा ओजोन लेयर दा जिहड़ा खतरा हैगा ओजोन डिप्लीटिंग दा वह भी अपना घट हो जाएगा जी। चार्जिंग स्टेशन अजकल की हैगा कि तुहानू जिहड़े हैगे ने मार्केट दे विच अवेलेबल हैगे ने चार्जिंग स्टेशन, इहदे विच जिवें आपां गल कर रहे सी गैस चार्जिंग दी, दो तरीके नाल आपां दस्सी आ तुहानू, एक हैगी आ चार्जिंग बाय वॉल्यूम, एक हैगी आ बाय वेट। वॉल्यूम ਨਾਲ ਦੇ ਬਾਏ ਵੇਟ ਕਰਨ ਨਾਲ ਜਿਹੜਾ ਹੈਗਾ ਤੁਹਾਨੂੰ ਗੈਸ ਪੂਰੀ ਦੀ ਪੂਰੀ ਹੀ ਗੈਸ ਉਹਦੇ ਵਿੱਚ ਜਾਏਗੀ। ਇਹ ਨਹੀਂ ਹੋ ਜਾਏਗਾ ਵੀ ਤੁਸੀਂ ਗੈਸ ਓਵਰ ਚਾਰਜ ਕਰਤੀ ਜਾਂ ਗੈਸ ਤੁਸੀਂ ਘੱਟ ਚਾਰਜ ਕੀਤੀ ਆ, ਤੋ ਇੱਕ ਤਾਂ ਇਹ ਚੀਜ਼ ਤੋਂ ਬਚਾਅ ਹੋ ਜਾਏਗਾ। ਇਸ ਲਈ ਤੁਸੀਂ ਜਿਹੜਾ ਤੁਹਾਡਾ ਚਾਰਜਿੰਗ ਸਟੇਸ਼ਨ ਜਿਹੜਾ ਹੈਗਾ ਉਹ ਪ੍ਰੋਪਰ ਤੁਹਾਡੇ ਕੋਲ ਹੋਣਾ ਚਾਹੀਦਾ ਹੈਗਾ, ਕਿਉਂਕਿ ਉਹਦੇ ਨਾਲ ਤੁਸੀਂ ਪ੍ਰੋਪਰ ਚਾਰਜਿੰਗ ਕਰ ਸਕਦੇ ਹੋ ਅਤੇ ਰਿਕਵਰੀ ਕਰ ਸਕਦੇ ਹੋ ਅਤੇ ਰੀਸਾਈਕਲਿੰਗ ਕਰ ਸਕਦੇ ਹੋ। ਇੱਕ ਜਿਹੜੀ ਕਾਰ ਸੀ ਵੀ ਜਿਹੜੀ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਕਿ 1-3-4 ਜਿਹੜੀ ਗੈਸ ਹੈਗੀ ਆ ਉਹਦੇ ਨਾਲ ਜਿਹੜਾ ਰੈਫਰੀਜੈਂਟ ਜਿਹੜਾ ਹੈਗਾ ਲੂਬਰੀਕੇਸ਼ਨ ਕੰਪਰੈਸਰ ਜਿਹੜਾ ਆਇਲ ਹੈਗਾ ਜਦੋਂ ਡੈਮੇਜ ਹੋ ਜਾਂਦਾ, ਲੀਕੇਜ ਹੋ ਜਾਂਦੀ ਜਾਂ ਕਿਸੇ ਕਾਰਨ ਕਰਕੇ ਹੈਗਾ ਤਾਂ ਓਇਲ ਜਿਹੜਾ ਹੈਗਾ ਗਾ ਉਹ ਵੀ ਨਿਕਲ ਜਾਂਦਾ ਹੈਗਾ। ਜਿਹੜਾ ਹੈਗਾ ਤੇਲ ਤੋਂ ਬਚਾਅ ਕਰਨ ਦੇ ਲਈ ਜਿਹੜਾ ਹੈਗਾ ਗਾ, ਇਸ ਲਈ ਜਿਹੜੀ ਹੈਗੀ ਆਪਣੇ ਕੰਪਰੈਸਰ ਦੇ ਵਿੱਚ ਤੁਸੀਂ ਜਿਹੜਾ ਹੈਗਾ ਲੂਬਰੀਕੇਸ਼ਨ ਓਇਲ ਜਿਹੜਾ ਹੈਗਾ ਉਹ ਜ਼ਰੂਰ ਚਾਰਜ ਕਰਨਾ ਹੈਗਾ ਜਦੋਂ ਵੀ ਤੁਸੀਂ ਉਹ ਚਾਹੇ ਨਵਾਂ ਲਗਾਉਂਦੇ ਹੋ ਚਾਹੇ ਤੁਸੀਂ ਜਿਹੜਾ ਪੁਰਾਣਾ ਰਿਪੇਅਰ ਕਰਕੇ ਲਾਇਆ ਹੈਗਾ ਉਹ ਜ਼ਰੂਰ ਚੈੱਕ ਕਰਕੇ ਜਿਹੜਾ ਹੈਗਾ ਗਾ ਉਹ ਲਾਉਣਾ ਹੈਗਾ। ਜਿਹੜਾ ਆਪਾਂ PAG ਓਇਲ ਜਿਹੜਾ ਗੱਡੀਆਂ 'ਚ ਵਰਤਦੇ ਇਹਦੇ ਵਿੱਚ ਵਰਤਦੇ ਹਾਂ ਰੈਫਰੀਜਰੇਸ਼ਨ ਦੇ ਲਈ ਕਾਰ ਏਸੀ ਦੇ ਵਿੱਚ ਵਰਤਦੇ ਹੈਗਾ ਉਹਨੂੰ ਜਿਹੜਾ ਹੈਗਾ ਗਾ ਕੰਟੈਕਟ ਸਕਿਨ ਦੇ ਕੰਟੈਕਟ ਵਿੱਚ ਨਹੀਂ ਆਉਣ ਦੇਣਾ ਚਾਹੀਦਾ ਹੈਗਾ ਤਾਂ ਕਿ ਤੁਹਾਨੂੰ ਕੋਈ ਅਲਰਜੀ ਵਗੈਰਾ ਨਾ ਹੋ ਜਾਏ। ਦੂਸਰਾ ਜੋ ਗੱਡੀ 'ਤੇ ਕੰਮ ਕਰ ਰਹੇ ਹੋ ਕਾਰ 'ਤੇ ਕਿਸੇ 'ਤੇ ਕਰ ਰਹੇ ਹੋ ਕਿਉਂਕਿ ਬਹੁਤ ਕੋਸਟਲੀ ਤੋਂ ਕੋਸਟਲੀ ਗੱਡੀਆਂ ਅੱਜ ਕੱਲ੍ਹ ਹੈਗੀਆਂ ਨੇ ਹਮੇਸ਼ਾ ਰਹਿੰਦੀਆਂ ਨੇ ਉਹਦਾ ਜਿਹੜਾ ਪੇਂਟ ਵਰਕ ਹੈਗਾ ਉਹਨੂੰ ਵੀ ਨੁਕਸਾਨ ਕਰਦਾ ਹੈਗਾ। ਮਤਲਬ ਇਹ ਨਾ ਹੋਵੇ ਉੱਥੇ ਤੇਲ ਦੇ ਨਿਸ਼ਾਨ ਪੈ ਗਏ ਅਤੇ ਪੇਂਟ ਦੇ ਉੱਤੇ ਤੁਹਾਨੂੰ ਉਹ ਦੇਖਣ ਨੂੰ ਵੀ ਬਹੁਤ ਬੁਰਾ ਲੱਗੇਗਾ ਤਾਂ ਕਸਟਮਰ ਵੀ ਚਲਾਏਗਾ। ਇਸ ਕਰਕੇ ਉਹਨੂੰ ਸੇਫਟੀ ਲੈ ਕੇ ਚੱਲਣੀ ਚਾਹੀਦੀ ਹੈਗਾ ਕਿ ਪੇਂਟ ਵਰਕ ਨੂੰ ਬਿਲਕੁਲ ਨਾ ਲੱਗੇ ਜੀ। ਜਦੋਂ ਤੁਸੀਂ ਫਲੈਸ਼ਿੰਗ ਕਰ ਰਹੇ ਹੋਵੋਗੇ ਉਦੋਂ ਵੀ ਤੁਸੀਂ ਜਿਹੜਾ ਹੈਗਾ ਸਕਿਨ ਨੂੰ ਥੋੜ੍ਹਾ ਦੂਰ ਰੱਖ ਕੇ ਕੰਮ ਕਰਨਾ ਹੈਗਾ, ਬਚਾਅ ਕਰਕੇ ਕੰਮ ਕਰਨਾ ਹੈਗਾ ਅਤੇ ਜਦੋਂ ਤੁਸੀਂ ਉਦੋਂ ਫਲੈਸ਼ਿੰਗ ਕਰ ਰਹੇ ਹੋਵੋਗੇ ਉਦੋਂ ਥੋੜ੍ਹਾ ਸਾਹ ਲੈਣ ਨੂੰ ਵੀ ਪ੍ਰਿਕੋਸ਼ਨ ਲੈਣੀਆਂ ਹੈਗੀਆਂ। ਜਦੋਂ ਤੁਹਾਡੇ ਕੋਲ ਮਾਸਕ ਵਗੈਰਾ ਲੱਗਿਆ ਹੈ ਪ੍ਰੋਪਰ ਵੈਂਟੀਲੇਟਰ ਏਰੀਏ 'ਚ, ਨਹੀਂ ਤਾਂ ਉਹ ਤੁਹਾਨੂੰ ਜਿਹੜਾ ਹੈਗਾ ਥੋੜ੍ਹਾ ਬਹੁਤ ਜਿਹੜਾ ਹੈਗਾ ਨੁਕਸਾਨ ਜਿਹੜਾ ਹੈਗਾ ਉਹ ਪਛਾ ਕਰ ਸਕਦਾ। ਤੇਲ 1-3-4 ਦੋਹਾਂ ਦਾ ਜਿਹੜਾ ਮਿਕਸਰ ਹੈਗਾ ਤੁਹਾਨੂੰ ਉਹ ਕਰ ਸਕਦਾ ਹੈਗਾ। ਇਸ ਕਰਕੇ ਇਹਨਾਂ ਤੋਂ ਜਿਹੜੀਆਂ ਹੈਗੀਆਂ ਉਹ ਬਚਣਾ ਚਾਹੀਦਾ ਹੈਗਾ। ਤੋ ਕੰਟੇਨਰ ਜਿਹੜਾ ਤੇਲ ਵਾਲਾ ਹੈਗਾ ਗਾ ਉਹਨੂੰ ਜਦੋਂ ਵੀ ਖੋਲਦੇ ਹੋ ਉਸ ਤੋਂ ਬਾਅਦ ਉਹਨੂੰ ਜੇ ਨਹੀਂ ਵਰਤੋਂ ਕਰ ਰਹੇ ਹੈਗੇ ਤਾਂ ਵਰਤੋਂ ਕਰਨ ਤੋਂ ਬਾਅਦ ਉਹਨੂੰ ਬੰਦ ਕਰ ਦੇਣਾ ਚਾਹੀਦਾ, ਖੋਲੋ ਉਦੋਂ ਹੀ ਜਦੋਂ ਜ਼ਰੂਰਤ ਹੋਵੇ, ਅਦਰਵਾਈਜ਼ ਉਹ ਤੋਂ ਤੁਹਾਨੂੰ ਇਹ ਬਚਣਾ ਚਾਹੀਦਾ ਹੈ। ਇਹ ਸੀ ਆਪਣਾ ਥੋੜ੍ਹਾ ਜਿਹੜਾ